श्रोमणी अकाली दल 2024 लई की सोचता पिया, श्रोमणी अकाली दल का प्लान की हैगा, श्रोमणी अकाली दल बसपा नाल ही रहेगा जां बसपा तो वक्ख हो जाएगा जो चो नतीजे आ जाएंगे। ये सारे सवाल तुहाडे अगे रोज़ आउंदे आ, रोज़ डिबेट्स हुंदियां, गठजोड़ दी चर्चावां हुंदियां, पर इस विचाले इंडिया अलायंस आ जिहड़ा मोदी विरोधियों का इंडिया अलायंस जिहड़ा बनिया, उन्होंने सद्दा भेजिया, रस्मी सद्दा मिलिया कि नहीं मिलिया सानू नहीं पता, अकाली दल के बुलारे इतने दसणगे। मैं के पी सिंह कुदा पांडे तुहाडा सब का स्वागत करदा, जस टीवी तुसीं देख रहे हो इंडिया दा अकालियां नूं सद्दा ते की चक्कर विच फसे बाद। बड़ा सवाल असीं इस डिबेट में यह पुछांगे, श्रोमणी अकाली दल नूं इंडिया दे सद्दे वाली खबर ते पंजाब च सियासी खलारा क्यों पिया, ते इसे सवाल ते बहस होगी जिहड़ा पैनल साडे नाल तारुफ करा रहे, उस तो बाद डिबेट ओपन हो जाएगी। राजू विलियम सीनियर जर्नलिस्ट ने, राजू विलियम तुहाडा बहुत स्वागत है, करनैल सिंह पीर मम्मा श्रोमणी अकाली दल के स्पोक्सपर्सन ने, मिस्टर पीर मम्मा तुहाडा बहुत स्वागत है, एडवोकेट राजप्रीत सिंह खडियाल कांग्रेस स्पोक्सपर्सन ने, शशिवीर शर्मा एडवोकेट ने आम आदमी पार्टी स्पोक्सपर्सन ने तुहाडा भी स्वागत है, चेतन जोशी भारतीय जनता पार्टी स्पोक्सपर्सन है, चेतन जोशी तुहाडा बहुत स्वागत है। करनैल सिंह पीर मम्मा पहला सर ये क्लीयर करो, ये तुहानूं सद्दा मिले सर रस्मी तौर पर? देखो पार्टी के सकत्र जनरल रह चुके जिहड़े साडे सीनियर आगू ने बलविंदर सिंह जी भुंदड़, उन्होंने एक स्टेटमेंट के हवाले नाल जवाब दिता सी कि सानू नतीश कुमार जी जिहड़े बिहार के मुख्यमंत्री ने उन्होंने कोई इस तरह की गल कही है, ते उस दे उत्ते उन्होंने गल कही कि देखो जिहड़ा गठजोड़ बनता पिया है इंडिया वर्सज एनडीए, उस दे विच नतीश कुमार जिहड़े आ उन्हां दे प्रति असीं सत्कार रखदे आ क्योंकि वह एक चंगे इंसान ने, पर उन्हां दी की मजबूरी है वह जिहड़ी इंडिया गठजोड़ बनिया उहदे विच उह शामिल होए ने, पर जिथों तक श्रोमणी अकाली दल जिहड़ी साडी खेतरी पार्टी है वह कल्ली एक राजनीतिक पार्टी नहीं, वह एक धार्मिक जिहड़े जज्बात ने उहनां दे नाल वी लिबरेट है, और पिछले समय दे विच जिहड़ा 6 जून 1984 उस तो बाद नवंबर 1984 ते फिर पंजाब दे विच जिहड़े फेक इनकाउंटर ते जिस तरीके दे नाल सिख नौजवानां दी नसल कुछी करन वाली पार्टी कांग्रेस जिहड़ी कि इस गठजोड़ दा अहम अंग हैगी है, जिंदे आले दुआले सारा गठजोड़ तैयार हो रहा है, ते उह तां सुपने दे विच वी श्रोमणी अकाली दल नहीं सोच सकदा कि इस तरह के किसी गठजोड़ का हिस्सा। सर मैं तो सवाल होर कर रहा, 84 से पहले पहुंच गए पीर मम्मा साहब, मैं तो सवाल कर रहा तो रस्मी सद्दा मिला या सर एवं मीडिया खबर चला रहा सर, मना कर दो ना मीडिया नू ना चलाउण के खबरां, तुसीं इह देखो कि मीडिया दे कोल जे खबर नहीं होवेगी तो मीडिया नूं फिर किवें कहा जाएगा, मीडिया दे कोल खबरां आउणगीयां सनसनीखेज खबरां बनाउणगे ब्रेकिंग न्यूज़ सारे सनसनी नहीं हैगी पीर मम्मा साहब, इह इह खबर सच्ची है या झूठी सर अफवाह दस दो, गल ना हो जांदी ते तुसीं बहस किवें किंदे ते करदे जी, जे अज तुसीं केपी जी बहस कर रहे हो ते इस गल दे उत्ते कर रहे हो ना कि तुहानूं चिट्ठी मिली कि नहीं मिली, चिट्ठी दा तां सवाल ही नहीं गा, सवाल इस गल दा है एक हुंदे आ मन भेद, एक हुंदे आ मत भेद, बीजेपी दे नाल पिछले समय दे विच मत भेद होए, चलो इधर मन भेद भी है ते मत भेद भी है, चलो मैं सवाल सोखा कर देना पीर मम्मा साहब, पीर मम्मा साहब सवाल सोखा कर देना पीर मम्मा साहब, नीतीश कुमार ते शरद पवार हरा ने इकट्ठे ने सद्दा दिता जां नहीं दिता? देखो सद्दा उहना वेखो की है, पार्टियां दे विच गठजोड़ दे विच बहुत सारे चंगे लोग हैगे ने, ਇਹਦੇ ਵਿੱਚ ਕੋਈ ਦੋ ਰਾਇ ਨਹੀਂ, ਬਹੁਤ ਚੰਗੇ ਲੋਕ ਬੈਠੇ ਨੇ, ਲੇਕਿਨ ਕਾਂਗਰਸ ਉਹਨਾਂ ਨੂੰ ਲਪੇਟੇ ਵਿੱਚ ਇਸ ਗੱਲ ਦੇ ਉੱਤੇ ਲੈ ਰਹੀ ਹੈ ਪੀਰ ਮਮਸਾ, ਅਸੀਂ ਦੇਖੋ ਜੀ ਪੀਰ ਮਮਸਾ, ਪੀਰ ਮਮਸਾ ਮਾਫ ਕਰਨਾ ਪੀਰ ਮਮਸਾ, ਤੁਸੀਂ ਬਹੁਤ ਸਿਆਣੇ ਹੋ ਸਰ ਪੀਰ ਮਮਸਾ, ਬੜੀ ਦੇਰ ਹੋ ਗਈ ਤੁਹਾਨੂੰ ਪੰਜਾਬ ਦੀ ਸਿਆਸਤ ਵਿਚਰਦੇ ਆ ਪੀਰ ਮਮਸਾ, ਪੀਰ ਮਮਸਾ ਇੱਕ ਸਵਾਲ ਦਾ ਜਵਾਬ ਕਿ ਪਾਰਟੀ ਨੇ ਮਨਾ ਕਰਤਾ ਵੀ ਬੋਲਣਾ ਹੀ ਨਹੀਂਗਾ ਚਿੱਠੀ ਮਿਲੀ ਕਿ ਨਹੀਂ ਮਿਲੀ, ਤੇ ਚਿੱਠੀ ਹੈ ਹੀ ਨਹੀਂ, ਐਵੇਂ ਹਵਾ 'ਚ ਗੱਲਾਂ, ਤੁਸੀਂ ਫਿਰ ਉਹ ਗੱਲ ਕਰਦੇ ਹੋ, ਮੈਂ ਗੱਲ ਕਹਿ ਰਿਹਾ ਕਿ ਤੁਸੀਂ ਦੇਖੋ ਕਿ ਤੁਸੀਂ ਕਹੋਗੇ ਅੱਗ 'ਚ ਛਾਲ ਮਾਰਨੀ ਹੈ ਕਿ ਨਹੀਂ ਮਾਰਨੀ, ਉਹਦੇ ਲਈ ਕੋਈ ਸਦਾ ਆਵੇਗਾ ਤੇ ਨਾ ਆਵੇਗਾ ਉਹਦਾ ਕੀ ਮਤਲਬ ਹੈ, ਗੱਲ ਇਹ ਹੈਗਾ ਹੈ ਕਿ ਤੁਸੀਂ ਉਸ ਪਾਸੇ ਜਾਣਾ ਕਿ ਨਹੀਂ ਜਾਣਾ, ਸਵਾਲ ਉਸ ਦੇ ਉੱਤੇ ਆਓ, ਚਲੋ ਮੈਂ ਸਵਾਲ ਹੋਰ ਸੌਖਾ ਕਰ ਦੇਣਾ ਪੀਰ ਮਮਾ ਸਾਹਿਬ, ਪੀਰ ਮਮਾ ਸਾਹਿਬ ਇਹ ਖਬਰ ਇੰਡੀਆ ਅਲਾਇੰਸ ਵਾਲਿਆਂ ਨੇ ਫੈਲਾਤੀ ਜਾਂ ਤੁਸੀਂ ਇਸ ਖਬਰ ਨੂੰ ਫੈਲਾਤਾ ਵੀ ਚਲੋ ਇਸ ਬਹਾਨੇ ਗੱਲ ਤਾਂ ਹੋਊਗੀ? ਦੇਖੋ ਕੀ ਹੁੰਦਾ ਹੈ, ਚੋਣਾਂ ਤੋਂ ਪਹਿਲਾਂ ਦੇਸ਼ ਦੀਆਂ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਬੜੇ ਗੱਠਜੋੜ ਬਣਨੇ ਆ, ਬੜਾ ਟੁੱਟ ਭੱਜ ਹੋਣੀ ਹੈ, ਬਹੁਤ ਕੁਝ ਹੋਣਾ ਹੈ, ਅਸੀਂ ਕੀ ਚਾਹੁੰਦੇ ਹਾਂ
ਅਸੀਂ ਇਹ ਚਾਹੁੰਦੇ ਹਾਂ ਕਿ ਇਸ ਦੇਸ਼ ਦੇ ਅੰਦਰ ਫਿਰਕਾ ਪ੍ਰਸਤੀ ਨਾ ਹੋਵੇ ਇਸ ਚਲੋ ਠੀਕ ਹੈ ਪੀਰ ਮਹਿਮ ਸਾਹਿਬ ਮੇਰੀ ਆਵਾਜ਼ ਜਿੰਦੀ ਗੱਲ ਚਲੋ ਮੈਂ ਚਲੋ ਮੈਂ ਇੱਕ ਹੋਰ ਸਵਾਲ ਕਰਦਾ ਪੀਰ ਮਹਿਮ ਸਾਹਿਬ ਫਿਰ ਆਪਾਂ ਡਿਬੇਟ ਖੋਲ ਦਾਂਗੇ ਤੁਸੀਂ ਚਿੱਠੀ ਵਾਲੀ ਖਬਰ ਨੂੰ ਡਿਨਾਈ ਕਰਦੇ ਹੋ ਸਰ ਮੈਂ ਕੀ ਕਹਿ ਰਿਹਾ ਜੀ ਚਿੱਠੀ ਦੀ ਗੱਲ ਹੀ ਤੁਸੀਂ ਪਾਸੇ ਰੱਖਦੇ ਹੋ ਅਸਲ ਗੱਲ ਕੀ ਚਿੱਠੀ ਕਾਹਦੇ ਵਾਸਤੇ ਆਈ ਹੋਵੇਗੀ ਗੱਠਜੋੜ ਵਾਸਤੇ ਆਈ ਹੋਵੇਗੀ ਨਾ ਤੇ ਗੱਠਜੋੜ ਦੇ ਉੱਤੇ ਕਿਸੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਾਂ ਪ੍ਰਧਾਨ ਸਾਹਿਬ ਨੇ ਕੋਈ ਇਸ ਤਰ੍ਹਾਂ ਦਾ ਬਿਆਨ ਦਿੱਤਾ ਹੋਵੇ ਫਿਰ ਤਾਂ ਆਪਾਂ ਬਹਿਸ ਚਲੋ ਭੁੰਦੜ ਸਾਹਿਬ ਦਾ ਤੁਸੀਂ ਜ਼ਿਕਰ ਕਰ ਲਿਆ ਸੀਗਾ ਭੁੰਦੜ ਸਾਹਿਬ ਨੇ ਤੁਹਾਨੂੰ ਦੱਸਤਾ ਹੋਣਾ ਉਹਨਾਂ ਨੇ ਕੀ ਬਿਆਨ ਦਿੱਤਾ ਸੀਗਾ ਪੀਰ ਮਹਿਮ ਸਾਹਿਬ ਭੁੰਦੜ ਸਾਹਿਬ ਨੇ ਜਿਹੜਾ ਬਿਆਨ ਦਿੱਤਾ ਹੈ ਉਹਨਾਂ ਨੇ ਕਿਹਾ ਕਿ ਨਤੀਸ਼ ਕੁਮਾਰ ਜੀ ਜਿਹੜੇ ਆ ਜਾਂ ਜਿਹੜੇ ਕੋਈ ਜਿਹੜਾ ਇੰਡੀਆ ਗੱਠਜੋੜ ਹੈ ਉਹਨਾਂ ਦੇ ਨਾਲ ਸਾਡੇ ਚੰਗੇ ਸੰਬੰਧ ਰਹੇ ਨੇ ਉਹ ਕੋਈ ਇਹੋ ਜਿਹਾ ਗੱਠਜੋੜ ਬਣਾਉਂਦੇ ਫਿਰਦੇ ਨੇ ਜੇ ਉਹਦੇ ਵਿੱਚ ਅਕਾਲੀ ਦਲ ਦੇ ਬਾਰੇ ਗੱਲ ਕਰਦੇ ਆ ਤੇ ਉਹ ਆਪਣੇ ਆਪ ਵਿੱਚ ਉਹਨਾਂ ਦੀ ਸੋਚ ਹੋ ਸਕਦੀ ਹੈ ਲੇਕਿਨ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਪੰਥਕ ਸੋਚ ਪੰਜਾਬੀ ਪੰਜਾਬੀਅਤ ਔਰ ਪੰਜਾਬ ਦੇ ਭਲੇ ਲਈ ਜਿਹੜੀ ਉਹਦਾ ਗਠਨ ਹੋਇਆ ਸੀ ਔਰ ਉਸ ਦੇ ਉੱਤੇ ਉਹ ਅੱਜ ਵੀ ਉਸੇ ਤਰ੍ਹਾਂ ਹੀ ਪਹਿਰਾ ਦੇ ਰਿਹਾ ਚਲੋ ਮਾਇਆਵਤੀ ਹਰੜ ਦੀ ਪਾਰਟੀ ਦਾ ਤੁਹਾਡਾ ਗੱਠਜੋੜ ਹੈਗਾ ਕਿ ਨਹੀਂ ਹੈਗਾ ਉਹ ਲੋਕ ਸਭਾ ਚੋਣਾਂ ਕਹਿੰਦੇ ਇਕੱਲੇ ਲੜਨੀਆਂ ਬਿਲਕੁਲ ਜੀ ਸਾਡਾ ਬਹੁਜਨ ਸਮਾਜ ਪਾਰਟੀ ਨਾਲ ਬਿਲਕੁਲ ਗੱਠਜੋੜ ਹੈ ਚਲੋ ਔਰ ਉਹ ਗੱਠਜੋੜ ਬੜਾ ਮਜ਼ਬੂਤ ਹੈ ਔਰ ਆਸ ਕਰਦੇ ਹਾਂ ਕਿ ਅੱਗੇ ਵੀ ਉਸੇ ਤਰ੍ਹਾਂ ਹੀ ਰਹੇਗਾ ਜੋ ਮਾਇਆਵਤੀ ਨੇ ਕਿਹਾ ਨਾ ਇੰਡੀਆ 'ਚ ਜਾਣਾ ਨਾ ਇੰਡੀਆ 'ਚ ਜਾਣਾ ਅਕਾਲੀ ਦਲ ਦੀ ਸੇਮ ਲਾਈਨ ਹੈ ਤੁਸੀਂ ਇਹ ਦੇਖੋ ਕਿ ਹੋ ਸਕਦਾ ਹੈ ਕਿ ਇੱਕ ਵਧੀਆ ਗੱਠਜੋੜ ਹੋਰ ਬਣ ਜਾਵੇ ਚਲੋ ਇਹ ਨਵੀਂ ਖਬਰ ਦੇ ਦਿੱਤੀ ਤੁਸੀਂ ਪੀਰ ਮਹਿਮ ਸਾਹਿਬ ਹੁਣ ਰੁਕ ਜਾਓ ਠੀਕ ਪੀਰ ਮਹਿਮ ਸਾਹਿਬ ਹੁਣ ਰੁਕ ਜਾਓ ਠੀਕ ਹੈ ਆਪਣਾ ਚਲੋ ਚਿਹਰਾ ਪੇਸ਼ ਕਰ ਚਲੋ ਰਾਜੂ ਵਿਲੀਅਮ ਜੀ ਮੈਨੂੰ ਲੱਗਦਾ ਅਕਾਲੀ ਦਲ ਹੁਣ ਦੋਨਾਂ ਹੱਥਾਂ 'ਚ ਲੱਡੂ ਲੈ ਕੇ ਰੱਖਣਾ ਚਾਹੁੰਦਾ ਵੀ ਇੱਧਰ ਵੀ ਖੇਡੀ ਜਾਈਏ ਤੇ ਉੱਧਰ ਵੀ ਖੇਡੀ ਜਾਈਏ ਨਾ ਦੱਸਣਾ ਵੀ ਚਿੱਠੀ ਆਈ ਆ ਸੱਦਾ ਆਇਆ ਨਾ ਦੱਸਿਆ ਫੋਨ ਕਾਲ ਆਈ ਆ ਨਹੀਂ ਆਈ ਉਹ ਕਹਿੰਦੇ ਤੁਸੀਂ ਉਸ ਅੱਗ ਦੀ ਗੱਲ ਕਰਦੇ ਵੀ ਜਿਸ ਅੱਗ ਨਾਲ ਅਸੀਂ ਖੇਡਣਾ ਨਹੀਂ ਚਾਹੁੰਦੇ ਰਾਜੂ ਜੀ ਦੇਖੋ ਕੇਪੀ ਜੀ ਗੱਲ ਹੈ ਸਵਾਲ ਇਹ ਨਹੀਂ ਹੈਗਾ ਕਿ ਚਿੱਠੀ ਆਈ ਹੈ ਨਹੀਂ ਆਈ ਲੇਕਿਨ ਅਕਾਲੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਇੱਕ ਨੁਮਾਇਆ ਪਾਰਟੀ ਹੈਗੀ ਹੈ ਵੱਡੀ ਪਾਰਟੀ ਹੈ ਔਰ ਇਹ ਇੱਕ ਆਮ ਦਿਲਚਸਪੀ ਦਾ ਕਾਰਨ ਹੈ ਕਿ ਇਹ ਜਾਣਨਾ ਕਿ ਅਕਾਲੀ ਦਲ ਕਿੱਧਰ ਜਾਊ ਜਦਕਿ ਪੂਰੇ ਭਾਰਤ ਦੇ ਵਿੱਚ ਦੋ ਰਾਜਨੀਤਿਕ ਬਲੋਕ ਬਣੇ ਹੋਏ ਨੇ ਐਨਡੀਏ ਤੇ ਇੰਡੀਆ ਵਾਲੇ ਤਾਂ ਜਿਹੜੇ ਇਹਦੇ ਤੋਂ ਬਾਹਰ ਰਹਿਗੀਆਂ ਪਾਰਟੀਆਂ ਹੈਗੀਆਂ ਨੇ ਉਹ ਪਾਰਟੀਆਂ ਜਿਹੜੀਆਂ ਕਿ ਆਪਣੇ ਆਪਣੇ ਸੂਬਿਆਂ ਦੇ ਵਿੱਚ ਸਰਕਾਰ ਸੱਤਾ 'ਚ ਰਹਿ ਚੁੱਕੀਆਂ ਨੇ ਸਰਕਾਰ ਬਣਾ ਚੁੱਕੀਆਂ ਨੇ ਇੱਕ ਨਹੀਂ ਇੱਕ ਤੋਂ ਜ਼ਿਆਦਾ ਵਾਰੀ ਬਣਾ ਚੁੱਕੀਆਂ ਨੇ ਉਹ ਬੜੀਆਂ ਤਾਕਤਵਰ ਰਾਜਨੀਤਿਕ ਧਿਰਾਂ ਹੈਗੀਆਂ ਨੇ ਉਹਨਾਂ ਦਾ ਰੁੱਖ ਜਿਹੜਾ ਹੈਗਾ ਇਹਨਾਂ ਦੋਨਾਂ ਜਿਹੜੇ ਅਲਾਇੰਸ ਜਿਹੜੇ ਹੈਗੇ ਬਲੋਕਸ ਹੈਗੇ ਨੇ ਇਹਨਾਂ ਵੱਲ ਕੀ ਰਹੇਗਾ ਸੋ ਇਹ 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 ਦਿਲਚਸਪੀ ਦਾ ਕਾਰਨ ਹੈ ਗੱਲ ਇਸ 'ਤੇ ਕਰਨੀ ਬਣਦੀ ਹੈ ਮੈਨੂੰ ਐਂ ਲੱਗਦਾ ਹੈਗਾ ਸਾਨੂੰ ਸੱਦਾ ਆਇਆ ਕਿ ਨਹੀਂ ਆਇਆ ਸਰ ਨਿਤੀਸ਼ ਕੁਮਾਰ ਨੇ ਜਿਹੜੇ ਸੰਬੰਧਾਂ ਦੀ ਗੱਲ ਕਰਦੇ ਸਰ ਸਾਰੀ ਦੁਨੀਆਂ ਨੂੰ ਪਤਾ ਹੈ ਨਿਤੀਸ਼ ਕੁਮਾਰ ਇਹਨਾਂ ਦੇ ਬਹੁਤ ਗਾਣੇ ਗਾਏ ਸਰ ਇਹਨਾਂ ਨੇ ਪਰ ਅੱਜ ਮੰਨਣ ਨੂੰ ਤਿਆਰ ਕਿਉਂ ਨਹੀਂ ਨਿਤੀਸ਼ ਕੁਮਾਰ ਨੇ ਰਸਮੀ ਸੱਦਾ ਦਿੱਤਾ ਜਾਂ ਹਵਾ ਵਿੱਚ ਹੀ ਖਬਰ ਹੈ ਸਰ ਦੇਖੋ ਨਿਤੀਸ਼ ਜੋ ਮੀਡੀਆ ਰਿਪੋਰਟਸ ਹੈਗੀਆਂ ਨੇ ਉਹਨਾਂ ਦੇ ਮੁਤਾਬਕ ਤਾਂ ਨਿਤੀਸ਼ ਕੁਮਾਰ ਦੇ ਹਵਾਲੇ ਦੇ ਨਾਲ ਕਿਹਾ ਨਿਤੀਸ਼ ਕੁਮਾਰ ਜਿਹੜੇ ਹੈਗੇ ਨੇ ਇਹ ਸ਼ੁਰੂ ਤੋਂ ਹੀ ਇੱਕ ਗੈਰ ਭਾਜਪਾ ਜਿਹੜਾ ਹੈਗਾ ਫਰੰਟ ਹੈ ਉਹਦੇ ਬਣਾਉਣ ਦੇ ਵਿੱਚ ਬਹੁਤ ਯਤਨਸ਼ੀਲ ਸੀ ਬੜੀ ਦੇਰ ਤੋਂ ਇਹ ਇੰਡੀਆ ਵਾਲਾ ਜਿਹੜਾ ਅਲਾਇੰਸ ਬਣਨ ਤੋਂ ਪਹਿਲਾਂ ਵੀ ਠੀਕ ਹੈ ਜੀ ਔਰ ਉਹਨਾਂ ਦਾ ਜੇ ਕੋਈ ਉਹਨਾਂ ਦੇ ਹਵਾਲੇ ਨਾਲ ਗੱਲ ਆਉਂਦੀ ਹੈਗੀ ਹੈ ਤਾਂ ਉਸ ਗੱਲ ਦੇ ਉਹਨੂੰ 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 ਗੰਭੀਰਤਾ ਨਾਲ ਲੈਣਾ ਬਣਦਾ ਹੈਗਾ ਬਜਾਏ ਇਸ ਦੇ ਕਿ ਆਪਾਂ ਸਬੂਤ ਮੰਗੀਏ ਕਿ ਵੀ ਚਿੱਠੀ ਆਈ ਕਿ ਨਹੀਂ ਆਈ ਜੇ ਇਹ ਗੱਲ ਸਰਦਾਰ ਬਲਵਿੰਦਰ ਸਿੰਘ ਭੁੰਦੜ ਕਰ ਰਹੇ ਨੇ ਬਹੁਤ ਜ਼ਿੰਮੇਵਾਰ ਔਰ ਬਹੁਤ ਸੀਨੀਅਰ ਨੇਤਾ ਨੇ ਤਾਂ ਕੋਈ ਨਾ ਕੋਈ ਗੱਲ ਹਾਂ ਇੱਕ ਗੱਲ ਹੈਗਾ ਕਿ ਪਾਰਟੀ ਆਪਣੇ ਸਟ੍ਰੈਟਜਿਕ ਜਿਹੜੇ ਹੁੰਦੇ ਨੇ ਪੈਂਤੜੇਬਾਜ਼ੀ ਉਹਦੇ ਮੁਤਾਬਕ ਉਹ ਨਹੀਂ ਜ਼ਾਹਰ ਕਰਨਾ ਚਾਹੁੰਦੀ ਇਸ ਮੌਕੇ ਦੇ ਉੱਤੇ ਹੁਣ ਤੁਸੀਂ ਦੇਖੋ ਕਿ ਅੱਜ ਜਿਹੜੀ ਆਪਾਂ ਬਹਿਸ ਕਰ ਰਹੇ ਹਾਂ ਦੋ ਪ੍ਰਮੁੱਖ ਜਿਹੜੇ ਅਕਾਲੀ ਨੇਤਾ ਨੇ ਪ੍ਰੇਮ ਸਿੰਘ ਚੰਦੂ ਮਾਜਰਾ ਜੀ ਔਰ ਦੂਸਰੇ ਬਲਵਿੰਦਰ ਸਿੰਘ ਭੁੰਦੜ ਉਹਨਾਂ ਨੇ ਜੋ ਕੁਝ ਕਿਹਾ ਉਹਦੇ ਆਧਾਰ ਤੇ ਹੋ ਸਕਦਾ ਹੈਗਾ ਕਿ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹ ਸਟ੍ਰੈਟਜਿਕ ਆਪਣੇ ਹਿੱਤਾਂ ਦੀ ਖਾਤਰ ਹਜੇ ਖਮੋਸ਼ ਰਹਿਣ ਤੇ ਉਹ ਵੇਖਣ ਕਿ ਇਹ ਦੋ ਵੱਡੇ ਨੇਤਾ ਜਿਹੜੇ ਬਿਆਨ ਦਿੰਦੇ ਆ ਤਾਂ ਦੇਖੋ ਉਹਦਾ ਕਿਸ ਕਿਸਮ ਦੀ ਇਹ ਰਾਜਨੀਤਿਕ ਡਿਸਕੋਰਸ ਹੁੰਦਾ ਹੈ ਮੈਂ ਛੋੜਾ ਉਹਦੇ ਮੁਤਾਬਕ ਮੈਂ ਛੋੜਾ ਬ੍ਰੇਕ ਲੈ ਰਿਹਾ ਸਰ ਬ੍ਰੇਕ ਤੋਂ ਵਾਪਸ ਆਉਂਗਾ ਕਾਂਗਰਸ ਮੇਨ ਕੰਟੈਂਡਰ ਹੈ ਇੰਡੀਆ ਦੀ ਉਹਨਾਂ ਦੇ ਸਪੋਕਸਪਰਸਨ ਬੈਠੇ ਆ ਮਿਸਟਰ ਖੜਿਆਲ ਉਹਨਾਂ ਦਾ ਵੀ ਸਵਾਗਤ ਹੈ ਅਤੇ ਸਵਾਲ ਉਹਨਾਂ ਤੋਂ ਵੀ ਹੋਣਗੇ ਜ਼ਰੂਰ ਅਕਾਲੀ ਦਲ ਕਹਿਣਾ ਕੀ ਚਾਹ ਰਿਹਾ ਅਤੇ ਅਕਾਲੀ ਦਲ ਅਸਲ ਵਿੱਚ ਕਰ ਕੀ ਰਿਹਾ ਵਾਪਸ ਆ ਰਹੇ
मुड़ तो थोड़ा स्वागत करते हैं। तो बड़ा सवाल असं यह पूछ रहे हैं, श्रोमणी अकाली दल इंडिया के सद्दे वाली खबर से पंजाब सियासी खलारा क्यों पिया, खलारा किन्ने पाया? अमरिंदर सिंह राजा वड़िंग का ट्वीट है। मिस्टर खड़ियाल, राजा वड़िंग कह रहे हैं कि अकाली दल मुल वधाउण लई झूठियां खबरां फैला रहा है। सर, ये तुसीं किस बेसिस से कह रहे हो गल? मिस्टर खड़ियाल धन्यवाद केवी जी सवाल लई। बेसिस उहदा इह है कि श्रोमणी अकाली दल दे नाल तां असीं ना पहला कदे अलायंस बनाउण च दिलचस्पी रखदे सीगे ते ना ही कदे रखांगे। जिहड़ी पार्टी दे राज दे विच बेअदबियां होईआं, जिहड़ी पार्टी दे लीडर गोलीकांड दे विच चलान हो गए, जिन्हां ते एडे वड्डे वड्डे केस चलदे ऐ, इन्हां नाल अलायंस करन दा मतलब है हाशिए ते आउणा। भारतीय जनता पार्टी ने पहला बहुत सफर कर लिया, बहुत सफर कर लिया। पहला ओवर द टेबल एक अलायंस सी, उदो सफर करते रहे, हुण अंडर द टेबल एक अलायंस है, अज भी सफर कर रहे है। ते मैं इन्हां नूं दसदा कि जिहड़ा श्रोमणी अकाली दल साडे किसानां दा नहीं हो सकिया, कृषि कानून दे हक च वीडियोस बनाईआं वड्डे बाल साहब, सुखबीर बाल साहब ने, मैडम बादल ने, ते लेट श्री प्रकाश सिंह बादल साहब ने स्वर्गवासी, ते ए पार्टी हुण होर किसे दी की होगी। तीजी गल इह है कि मैं श्रोमणी अकाली दल नूं इह पुछना चाहुंदा है कि मैनूं इक सबूत, इक चिट्ठी, इक इनवाइट इत्थे डिबेट ते दिखा देण वी इहनां नूं न्यौता भेजा गया होवे। आई विल टेक माई वर्ड्स बैक, नहीं तां श्रोमणी अकाली दल इत्थे सारे समझ लैण करन दी की कोशिश कर रहा है। इन्हां नूं पता है कि इह लाइव चो पूरन तरीके नाल बाहर हो चुके, इग्नोर हो चुके, ना कोई जिक्र करदा है, ना कोई इन्हां नूं पुछदा है। सो आपदी बुकत वधाउण लई, वैल्यू एडिशन करन लई इह जिहियां गल्लां दा जिहड़ा एक कंकॉक्शन, एक झूठे तरीके नाल कहानी बना के उहनूं पेश करन दी कोशिश कर रहा है, ब्राउनी पॉइंट्स अर्न करन लई। खड़ियाल साहब, खड़ियाल साहब इउं लगदा है मुल तां तुसीं वधाता इहनां दा ट्वीट करके, जो तुहानूं लगदा कि झूठियां खबरां फैला रहे सी, तुसीं वी ट्वीट क्यों कीता? तुसीं बैठे रहिंदे शांत हो के। देखो गल इस तरह है, पहली गल तां केपी जी असीं डिसाइड करना है असीं किहड़ी गल दा जवाब देना किहड़ी दा नहीं। असीं किसे तों परमिशन लै के नहीं पुछना ते सोचना भी असीं की करिए। दूजी गल, जे झूठ हैगा है ते झूठ नूं असीं जरी चलीए, तुसीं कह रहे हो झूठ नूं दसीए ना लोकां नूं भी इह झूठ बोल रहे है। श्रोमणी अकाली दल दे जिहड़े जिहड़े लीडर ने इहदा जिक्र कीता है, किसे इक ने मीडिया मूहरे आके, किसे रिपोर्टर मूहरे आके इक दफा दिखाया भी आह देखो जी आह सानूं इनवाइट। मैं तुहाडा सवाल लै रहा मिस्टर खड़ियाल, इक मिंट रुक जाओ, हुण मैं तुहाडा सवाल लै रहा। कांग्रेस वर्गी जिहड़ी कातल जमात है, जिंदे हाथ जिहड़े खून नाल रंगे ने, सिखां दे खून नाल, और घट गिनती कौमां दे उत्ते जिस तरीके नाल तशद्दुद जुल्म कीता, और जिवें मणिपुर दे विच हवाई इन्हां ने उत्थे हमले करके अपने ही देश दे लोकां नूं इन्हां ने मारिया है, और जिवें दरबार साहिब दे उत्ते हमला कीता, और देश दे प्रधानमंत्री ने पार्लीमेंट दे विच वी खड़ के इन्हां नूं नंगिया कर दिता, ते इह हुण इन्हां दी इक बखलाहट है। उस बखलाहट दे विच श्रोमणी अकाली दल वर्गी पार्टी दा पीरमल साहब तुसीं 84 ते डिबेट करोगे सर, वह बरगाड़ी की गल करनगे। पीरमल साहब उन्होंने सीधे शब्दों में कहा तुसीं झूठ बोल रहे हो, तुसीं कह दो ना सर असीं सच्चे हैं। देखो असीं, मैं तुहानूं की कह रहा, तो तुसीं खाम खा सानूं विच फसाई जा रहे हो, इन्हां दे नाल असीं सुपने च भी नहीं सोच सकते, तुसीं तुहानूं धक्के नाल ही उन्हां नाल जुड़ी जा रहे हो। सर मैं कौन हुंदा जुड़न वाला? पीरमल साहब तुहाडी पार्टी हटदी नहीं ना सर, तुसीं डिनाई क्यों नहीं करदे पे? आह दा ट्वीट पिया राजा वड़िंग दा, मैं पढ़ के सुनावां सर दुबारा। छड के गांधी परिवार सारा ते भावें सारी कांग्रेस जाके श्रोमणी अकाली दल दे दफ्तर आ जावे, असीं तां वी नहीं इहनां बारे सोच सकदे। की गल करदे हो? ठीक ठीक शशिवीर जी, मैं एक मिंट आ रहा मिस्टर खड़ा। शशिवीर जी, शशिवीर जो राजा वड़िंगर ने ट्वीट किया, राजा वड़िंगर ने जिहड़ा ट्वीट किया मुल वधाउण लई अकाली दल सब कुछ करदा पिया, तुसीं इतफाक रखदे हो राजा वड़िंगर नाल? राजा वड़िंग दे उत्ते तुसीं की करोगे? राजा वड़िंग अजे कल तक की कह रहा सी, शाबाश मुंडिया 23 साल। चलो आपा एक मिनट पीर मसाब अपनी डिबेट दा विषय नहीं हैगा, अपनी डिबेट दा मिस्टर खड़ियाल एक मिनट पीर मसाब एक मिनट प्लीज। हां शशिवीर जी बोलो। पहली गल तां अकाली दल दे प्रवक्ता जिस तरीके नाल डिबेट नूं डीरेल करन दी कोशिश करदे पए ने, इह कोई दो राय नहीं है। बिहाइंड द कर्टन्स बीजेपी ने इन्हों का अलायंस कंटीन्यूअसली चलता आ रहा है, चाहे तुम राष्ट्रपति इलेक्शन की गल कर लो, वोट कितने पास कास्ट की है, अगर दूसरे पास खड़न की गल हो, हमेशा NDE ग्रुप या बीजेपी वाले पास खड़ते हैं, हमेशा जो भी कोई डिसीजन लैन की गल आती है। हूँ
देखने वाली गल है जिस तरीके दे नाल, इस कोई दो राय नहीं है। अकाली दल जी अपनी सियासी जमीन है गवा चुके वह उन्होंने कितने ना कि तलाशन वास्ते शायद आपका रेट वधान वास्ते इन्होंने जेडे शोशा किया हो। अगर इन्होंने कोई लैटर आई है, अगर इन्होंने कोई फोन कॉल आई है, अगर कोई इनविटेशन है तो जनता करन लोगों के ਤੁਹਾਡੀ ਗੱਲ ਬਹੁਤ ਸੁਣੀ ਜਾਂਦੀ ਸ਼ਸ਼ੀਵੀਰ ਜੀ, ਮੈਂ ਇੱਕ ਸਲਾਹ ਦੇ ਸਕਦਾ ਤੁਹਾਨੂੰ, ਵੈਸੇ ਤਾਂ ਤੁਸੀਂ ਆਪ ਬੜੇ ਸਿਆਣੇ ਹੋ ਸਾਰੇ, ਤੁਸੀਂ ਨਿਤੀਸ਼ ਕੁਮਾਰ ਨੂੰ ਫੋਨ ਕਿਉਂ ਨਹੀਂ ਲਾ ਲੈਂਦੇ, ਸ਼ਰਦ ਪਵਾਰ ਨੂੰ ਫੋਨ ਕਿਉਂ ਨਹੀਂ ਲਾ ਲੈਂਦੇ ਵੀ ਭਾਈ ਤੁਸੀਂ ਕੋਈ ਚਿੱਠੀ ਕੀਤੀ ਹੈ ਜਾਂ ਫੋਨ ਕੀਤਾ, ਕੋਈ ਦੱਸ ਦਿਓ, ਆਪਾਂ ਖਬਰ ਹੀ ਖਤਮ ਕਰ ਦਿੰਦੇ ਹਾਂ ਸਰ, ਵੀ ਸੱਚ ਕੀ ਹੈਗਾ। ਪਹਿਲੀ ਗੱਲ ਆ ਰਿਹਾ ਮਿਸਟਰ ਖੜਿਆਲ ਜਵਾਬ ਦੇਣਾ ਚਾਹੁੰਦੇ, ਮੈਂ ਆ ਰਿਹਾ ਮਿਸਟਰ ਖੜਿਆਲ। ਹਾਂ ਸ਼ਸ਼ੀਵੀਰ, ਜਿਹੜੇ ਬੰਦੇ ਇਸ ਗੱਲ ਨੂੰ ਉਛਾਲਦੇ ਪਏ ਨੇ, ਜਿਹੜੇ ਇਸ ਗੱਲ ਨੂੰ ਰੋਲਾ ਬਣਾਉਂਦੇ ਪਏ ਨੇ, ਨਾ ਉਹ ਡਿਨਾਈ ਕਰਨ ਵਾਲੇ ਪਾਸੇ ਆ ਰਹੇ ਨੇ, ਨਾ ਉਹ ਸੱਚ ਦੱਸਣਾ ਚਾਹੁੰਦੇ ਨੇ, ਆਪੇ ਹੀ ਆਪਣਾ ਰੇਟ ਵਧਾਉਣ ਵਾਸਤੇ ਜਾਂ ਕਿਤੇ ਨਾ ਕਿਤੇ ਹਾਈਪ ਕ੍ਰੀਏਟ ਕਰਨ ਵਾਸਤੇ ਅਕਾਲੀ ਦਲ ਦੀ ਉਹ ਇਹੋ ਜਿਹੇ ਇਸ਼ੂ ਚੁੱਕਦੇ ਪਏ ਨੇ। ਇਹਨਾਂ ਨੇ ਨਾ ਹੀ ਕਦੀ ਪੰਜਾਬ ਦਾ ਸਾਥ ਦਿੱਤਾ, ਨਾ ਹੀ ਕਦੀ ਪੰਜਾਬ ਦੇ ਲੋਕਾਂ ਨਾਲ ਖੜੇ ਨੇ। ਹੁਣ ਅੱਜ ਦੇ ਸਟੈਂਡ ਦੇ ਵਿੱਚ ਵੀ ਤੁਸੀਂ ਦੇਖੋ ਬਸਪਾ ਦਾ ਸਟੈਂਡ ਹੋਰ ਹੈ, ਇਹਨਾਂ ਦਾ ਰਾਇਸ ਬਸਪਾ ਦੇ ਨਾਲ ਚੱਲਦਾ ਪਿਆ। ਬਸਪਾ ਆਪਦੀ ਕੰਡੀਸ਼ਨ ਰੱਖ ਕੇ ਜਿਸ ਤਰੀਕੇ ਦੇ ਨਾਲ, ਚਾਹੇ ਬਸਪਾ ਹੈ ਚਾਹੇ ਹੋਰ ਪੋਲੀਟੀਕਲ ਪਾਰਟੀਆਂ ਨੇ ਜਿਹੜੀ ਬੀਜੇਪੀ ਨੂੰ ਇਨਡਾਇਰੈਕਟ ਵੇ ਨਾਲ ਬੈਨੀਫਿਟ ਦਿੰਦੀਆਂ ਨੇ, ਵੱਖ ਵੱਖ ਥਾਵਾਂ ਤੇ ਇਲੈਕਸ਼ਨ ਲੜ ਕੇ ਉਹਨਾਂ ਦੇ ਵੋਟ ਕੱਟ ਕੇ ਕਿਤੇ ਨਾ ਕਿਤੇ ਉਹਨਾਂ ਦਾ ਕੰਪੀਟੀਸ਼ਨ ਘਟਾ ਕੇ ਉਹਨਾਂ ਨੂੰ ਗਿਵਵੇ ਦਿੰਦੀਆਂ ਨੇ। ਅਕਾਲੀ ਦਲ ਵੀ ਉਹੀ ਰਸਤਾ ਉਹੀ ਕੰਮ ਕਰੇਗਾ ਇਸ ਵਾਰੀ ਬੀਜੇਪੀ ਵਾਸਤੇ। ਸ਼ਸ਼ੀਵੀਰ, ਤੁਸੀਂ ਇਸ ਖਬਰ ਨੂੰ ਇੱਕ ਮਿੰਟ 'ਚ ਖਤਮ ਕਰ ਸਕਦੇ ਹੋ, ਤੁਸੀਂ ਇਹ ਗੱਲ ਦਾਅਵੇ ਨਾਲ ਕਹਿ ਸਕਦੇ ਹੋ ਨਿਤੀਸ਼ ਕੁਮਾਰ ਇੱਦਾਂ ਕਰ ਹੀ ਨਹੀਂ ਸਕਦੇ, ਨਿਤੀਸ਼ ਕੁਮਾਰ ਫੋਨ ਵੀ ਨਹੀਂ ਕਰ ਸਕਦੇ, ਰਸਮੀ ਸੱਦਾ ਵੀ ਨਹੀਂ ਦੇ ਸਕਦੇ, ਕਹਿ ਸਕਦੇ ਹੋ ਸਰ? ਸਰ ਮੈਂ ਗਰੰਟੀ ਨਾਲ ਕਹਿ ਸਕਦਾ ਇਸ ਤਰੀਕੇ ਦਾ ਕੋਈ ਰਸਮੀ ਸੱਦਾ ਕੋਈ ਇਨਵੀਟੇਸ਼ਨ ਇਹਨਾਂ ਨੂੰ ਨਹੀਂ ਆਇਆ। ਅਗਰ ਆਇਆ ਹੁੰਦਾ ਤਾਂ ਉਹ ਔਨ ਟੇਬਲ ਆਉਣਾ ਸੀ, ਮੀਡੀਆ ਵਿੱਚ ਆਇਆ ਹੋਣਾ ਸੀ, ਪਹਿਲੀ ਗੱਲ। ਦੂਸਰੀ ਗੱਲ, ਨਾਮ ਯੂਜ਼ ਕਰਕੇ ਕਿਸੇ ਵੀ ਲੀਡਰ ਦਾ, ਕਿਸੇ ਵੀ ਬੰਦੇ ਦਾ, ਕਿਉਂਕਿ ਇਹਦੇ ਵਿੱਚ ਇਕੱਲੇ ਨਿਤੀਸ਼ ਕੁਮਾਰ ਨਹੀਂ ਹੈ, ਇੰਡੀਆ ਦੇ ਵਿੱਚ ਆਲਰੇਡੀ 11 ਮੈਂਬਰਸ ਕਮੇਟੀਜ਼ ਕੰਮ ਕਰਦੀ ਨੇ, ਵੱਖ ਵੱਖ ਮੈਂਬਰਸ ਨੇ, ਕਮੇਟੀ ਨੇ, ਇਨਵੀਟੇਸ਼ਨ ਪ੍ਰੋਪਰ ਤਰੀਕੇ ਦੇ ਨਾਲ ਆਉਂਦਾ, ਨਾਲੇ ਕੱਲ ਦਾ ਵੈਨਿਊ ਡਿਸਾਈਡ ਹੈਗਾ ਆਲਰੇਡੀ ਮੀਟਿੰਗ ਵਾਸਤੇ, ਅਗਰ ਇਨਵੀਟੇਸ਼ਨ ਆਇਆ ਹੁੰਦਾ ਤਾਂ ਇੱਕ ਜਾਂ ਦੋ ਦਿਨ ਪਹਿਲਾਂ ਦੱਸ ਦਿਓ ਲੋਕਾਂ ਨੂੰ। ਠੀਕ ਠੀਕ, ਚੇਤਨ ਜੋਸ਼ੀ, ਮੈਂ ਇੱਕ ਮਿੰਟ ਆ ਰਿਹਾ ਪੀਰ ਮੁਸ, ਚੇਤਨ ਜੋਸ਼ੀ, ਐਨਡੀਏ ਲਈ ਤਾਂ ਚੰਗੀ ਗੱਲ ਹੈ, ਅਕਾਲੀ ਦਲ ਉੱਧਰ ਨਹੀਂ ਜਾਊਗਾ, ਪਰ ਐਨਡੀਏ ਨੂੰ ਇਹ ਲੱਗਦਾ ਕਿ ਅਕਾਲੀ ਦਲ ਨੂੰ ਸੱਦਾ ਦਿੱਤਾ ਹੋਊਗਾ ਇੰਡੀਆ ਨੇ? ਦੇਖੋ, ਰਾਜਨੀਤੀ ਦੇ ਵਿੱਚ 20 ਤਰ੍ਹਾਂ ਦੇ ਸਵਾਲ ਹੁੰਦੇ ਨੇ ਤੇ 20 ਤਰ੍ਹਾਂ ਦੇ ਜਵਾਬ ਹੁੰਦੇ ਨੇ। ਕੋਈ ਸਵਾਲਾਂ ਦੇ ਜਵਾਬ ਹੁੰਦੇ ਨੇ, ਕੁਛ ਜਵਾਬ ਫਿਰ ਸਵਾਲ ਖੜੇ ਕਰ ਦਿੰਦੇ ਆ। ਇਸ ਜਿਹੜੀ ਤੁਸੀਂ ਮੇਰੇ ਨਾਲ ਗੱਲ ਕੀਤੀ ਹੈ, ਇਹਦੇ ਪਿੱਛੇ ਕਈ ਸਵਾਲ ਨੇ ਤੇ ਕਈ ਜਵਾਬ ਨੇ। ਹੁਣ ਨਾ ਤਾਂ ਕੋਈ ਡਿਨਾਈ ਕਰਦਾ ਪਿਆ ਵਾ ਕਿ ਸਾਨੂੰ ਚਿੱਠੀ ਨਹੀਂ ਆਈ, ਦੂਜੇ ਬੰਨੇ ਆਮ ਆਦਮੀ ਪਾਰਟੀ ਜਿਹੜੀ ਹੈਗੀ ਆ ਉਹ ਕਹਿੰਦੀ ਵੀ ਇਹਨਾਂ ਨੂੰ ਚਿੱਠੀ ਆਈ ਨਹੀਂ। ਸੋ ਮੈਨੂੰ ਇੱਥੇ ਤੱਕ ਲੱਗਦਾ ਪਿਆ ਵਾ ਕਿ ਇਸ ਗੱਲ ਨੂੰ ਚੰਗੀ ਤਰ੍ਹਾਂ ਜੇ ਖੁੱਲ੍ਹ ਕੇ ਗੱਲ ਕਰ ਸਕਦੇ ਨੇ ਤੇ ਸਤਿਕਾਰਯੋਗ ਪੀਰ ਮੁਹੰਮਦ ਸਾਹਿਬ ਵੀ ਕਰ ਸਕਦੇ ਨੇ। ਬਾਕੀ ਰਹੀ ਗੱਲ ਇੰਡੀਆ ਦੀ, ਤੇ ਤੁਸੀਂ ਦੇਖੋ ਅੱਜ ਸਵੇਰੇ ਪਹਿਲੋਂ ਬਿਆਨ ਆਇਆ ਸੀ ਆਮ ਆਦਮੀ ਪਾਰਟੀ ਵੱਲੋਂ ਵੀ ਸਾਡੇ ਪ੍ਰਧਾਨ ਮੰਤਰੀ ਕੇਜਰੀਵਾਲ ਸਾਹਿਬ ਹੋਣੇ ਚਾਹੀਦੇ ਨੇ, ਫਿਰ ਆਨਰੇਬਲ ਆਤਿਸ਼ੀ ਜੀ ਨੇ। ਪ੍ਰਧਾਨ ਮੰਤਰੀ ਸਾਹਿਬ ਵਾਲੀ ਡਿਬੇਟ ਨਹੀਂ ਆਪਾਂ ਕਰਦੇ ਪਏ, ਸ਼ਸ਼ੀਵੀਰ ਜੀ ਟਿੱਪਣੀ ਕਰਦੇ ਪਏ ਸੀਗੇ। ਮੇਰਾ ਸਵਾਲ ਹੈ, ਤੁਹਾਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸ਼੍ਰੋਮਣੀ ਅਕਾਲੀ ਦਾ ਸਟੈਂਡ ਬੜਾ ਕਲੀਅਰ ਹੈ ਇੰਡੀਆ 'ਚ, ਜਾਣੇ ਨਹੀਂ ਜੋ ਮਰਜ਼ੀ ਹੋ ਜਾਵੇ, ਚਿੱਠੀ ਆਈ ਨਹੀਂ ਆਈ, ਸਰ ਇਹ ਸਵਾਲ ਤੋਂ ਤੁਹਾਨੂੰ ਮੁਕਤ ਕਰਦਾ ਮੈਂ? ਜੋਸ਼ੀ ਸਾਹਿਬ, ਉਹਨਾਂ ਨੇ ਸਿੱਧਾ ਕਿਹਾ ਵਾ ਕਿ ਜਿਹੜੀਆਂ ਪਾਰਟੀਆਂ 84 ਦੇ ਕਾਂਡ ਦੇ ਵਿੱਚ ਜਿਨ੍ਹਾਂ ਨੇ ਕਤਲੇਆਮ ਕਰਾਇਆ ਹੋਵੇ, ਜਿਨ੍ਹਾਂ ਦਾ ਮਤ ਭੇਦ ਆ ਤੇ ਮਨ ਭੇਦ ਆ, ਤੇ ਤੁਸੀਂ ਇਸ ਤੋਂ ਬਾਅਦ ਹੋਰ ਮਤਲਬ ਹੱਥ ਕੰਗਨ ਕੁਆਰ ਸੀ ਗਿਆ ਪੜ੍ਹੇ ਲਿਖੇ ਤੁਸੀਂ ਵੈਲਕਮ ਕਿਉਂ ਨਹੀਂ ਕਰ ਪਾ ਰਹੇ ਚੇਤਨ ਜੋਸ਼ੀ ਸਾਹਿਬ? ਅਕਾਲੀ ਦਲ ਇੰਡੀਆ 'ਚ ਨਹੀਂ ਜਾ ਰਿਹਾ, ਕਿਉਂ ਨਹੀਂ ਵੈਲਕਮ ਕਰ ਪਾ ਰਹੇ? ਨਹੀਂ, ਅਸੀਂ ਵੈਲਕਮ ਤੇ ਅਸੀਂ ਕਿਉਂ ਕਹੀਏ ਇਹਨਾਂ ਨੂੰ ਕ੍ਰਿਟੀਸਾਈਜ਼, ਇਹ ਇਹਨਾਂ ਦੀ ਮਰਜ਼ੀ ਹੈ। ਅਸੀਂ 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 ਵੈਲਕਮ ਕਰਨ ਵਾਲੇ ਕੌਣ ਹੁੰਦੇ ਆ? ਅਸੀਂ ਦੇ ਇੱਕ ਵਿਰੋਧੀ ਧਰੇ ਦੇ ਵਿੱਚ ਬੈਠੇ ਹੋਏ ਆ, ਸਾਡੇ ਕੋਲ ਕੋਈ ਹਾਂ ਮਿਸਟਰ ਖੜਾ ਬੋਲੋ, ਜਵਾਬ ਲੈ ਰਹੇ ਹੋਣਗੇ। ਹਾਂ ਬੋਲੋ ਬੋਲੋ ਬੋਲੋ, ਜ਼ਰੂਰੀ ਸਵਾਲ ਨੇ ਤੇ ਬੜੇ ਜ਼ਰੂਰੀ ਜਵਾਬ ਹੋਣੇ ਸਰ। ਬੋਲੋ ਬੋਲੋ, ਅਹਿਮ ਹੈ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਅਫੀਸ਼ੀਅਲ ਤੇ ਬੜਾ ਕੈਟਾਗੋਰੀਕਲੀ ਮੈਂ ਸਪਸ਼ਟ ਕਰਦਾ ਕਿ ਨਿਉਤਾ ਨਾ ਤਾਂ ਅਸੀਂ ਭੇਜਿਆ ਤੇ ਨਾ ਹੀ ਕਦੇ ਭੇਜਾਂਗੇ। We were not interested and will never be interested to have an alliance with Shrom. ਮਿਸਟਰ ਖੜਿਆਲ, ਇੱਕ ਮਿੰਟ ਮੜਾ ਸਪਸ਼ਟ ਕਰ ਦਿਓ ਮਿਸਟਰ ਖੜਿਆਲ, ਇਹ ਤੁਸੀਂ ਉਸ ਹਵਾਲੇ ਨਾਲ ਕਹਿ ਰਹੇ ਹੋ ਜਿਹਦੇ ਵਿੱਚ ਨਿਤੀਸ਼ ਕੁਮਾਰ ਹਰਾ ਦਾ ਜ਼ਿਕਰ ਹੋ ਰਿਹਾ, ਜਿਹਦੇ ਵਿੱਚ ਸ਼ਰਦ ਪਵਾਰ ਦਾ ਜ਼ਿਕਰ ਹੋ ਰਿਹਾ? ਹਵਾਲੇ ਨਾਲ ਕਹਿ ਰਹੇ ਹਾਂ, ਸਾਰੇ ਹਵਾਲੇ ਨਾਲ, ਸਾਰੇ ਐਸਪੈਕਟਸ ਨਾਲ, ਕ੍ਰਿਸਟਲ ਕਲੀਅਰ ਸ਼ਬਦਾਂ ਦੇ ਵਿੱਚ। ਇਹ ਤੋਂ ਸਰਲ ਤੇ ਇਹ ਤੋਂ ਸਪੈਸੀਫਿਕ ਸ਼ਬਦ ਨਹੀਂ ਹੋ ਸਕਦੇ ਸੀਗੇ। ਦੂਜੀ ਗੱਲ, ਇਹਨਾਂ ਨੇ ਹੁਣ ਜਿਹੜੀਆਂ ਗੱਲਾਂ ਕੀਤੀਆਂ ਮੈਂ ਉਹਦਾ ਜਵਾਬ ਦੇਦਾ। ਪਹਿਲੀ ਗੱਲ ਤਾਂ ਦੇਖੋ, ਕਿਉਂ ਨੀ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਚਾਹਵਾਂਗੇ ਸਾਡੇ ਅਲਾਇੰਸ ਦਾ ਹਿੱਸਾ ਬਣੇ? ਦੋ ਚੀਜ਼ਾਂ ਕਰਕੇ। ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਬੇਸਿਕਲੀ ਹਾਸ਼ੀਏ ਤੇ ਹੈ, ਇਹਨਾਂ ਦੀ ਕੋਈ ਐਗਜ਼ਿਸਟੈਂਸ ਨਹੀਂ। ਦੋ ਤਿੰਨ MLA ਪੰਜਾਬ 'ਚ ਹੈ, ਇੱਕ ਦੋ MP ਪਾਰਲੀਮੈਂਟ ਦੇ ਵਿੱਚ ਹੈ, ਸੋ ਕੋਈ ਖਾਸ ਫਾਇਦਾ ਹੋਣ ਨਹੀਂ ਲੱਗਿਆ। ਦੂਜੀ ਗੱਲ,
ਤੁਸੀਂ ਤਿੰਨ ਚੀਜ਼ਾਂ ਪੰਜਾਬ ਦੇ ਵਿੱਚ ਕਦੇ ਨਹੀਂ ਦੇਖੋਗੇ, ਨਾ ਤਾਂ ਡਾਇਨਾਸੌਰ ਦੇਖੋਗੇ, ਨਾ ਮੋਦੀ ਸਾਹਿਬ ਦੀ ਪ੍ਰੈਸ ਕਾਨਫਰੰਸ ਦੇਖੋਗੇ, ਤੇ ਨਾ ਸ਼੍ਰੋਮਣੀ ਅਕਾਲੀ ਦਲ ਦਾ ਪਾਵਰ ਦੇ ਵਿੱਚ ਆਉਣਾ ਦੇਖੋਗੇ। ਤੇ ਸਾਨੂੰ ਇਹ ਗੱਲ ਦਾ ਬੜਾ ਭਲੀ ਭਾਂਤ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੇ ਨਾਲ ਹੈਗਾ, ਅਸੀਂ ਇਹਨਾਂ ਨੂੰ ਅਲਾਇੰਸ ਕਿਉਂ ਬੁਲਾਵਾਂਗੇ? ਅਸੀਂ ਆਪਦੀ ਪਾਰਟੀ ਦੇ ਆਪਦੀ ਅਲਾਇੰਸ ਦੇ ਵਿੱਚ ਕੋਈ ਵਿਸਲ ਬਲੋਅਰ ਜਾਂ ਫਿਰ ਕੋਈ ਐਸੀ ਪਾਰਟੀ ਜੋ ਫੀਡ ਕਰੂਗੀ ਇਨਫੋਰਮੇਸ਼ਨ ਭਾਜਪਾ ਨੂੰ ਥੋੜੀ ਬੁਲਾਵਾਂਗੇ। ਇਹ ਤਾਂ ਬਟ ਅੰਡਰਸਟੂਡ ਹੈ। ਚਲੋ ਇਹ ਬੜਾ ਬੜਾ ਵੱਡਾ ਹੈ, ਬੜਾ ਵੱਡਾ ਸਵਾਲ ਚੱਕਤਾ ਤੁਸੀਂ ਮਿਸਟਰ ਖੜਾ। ਅਗਲੀ ਗੱਲ ਤੁਸੀਂ ਇਹ ਦੇਖੋ ਕਿ ਤੁਸੀਂ ਕੇਬੀ ਜੀ ਬੜਾ ਅਹਿਮ ਸਵਾਲ ਪੁੱਛਿਆ, ਤੁਸੀਂ ਕਿਹਾ ਵੀ ਇਹਨੂੰ ਤੁਹਾਨੂੰ ਲੋੜ ਕੀ ਸੀ, ਵੀ ਝੂਠ ਹੈਗਾ ਤਾਂ ਪਿਆ ਰਹਿਣ ਦਿੰਦੇ। ਕੇਪੀ ਜੀ ਗੱਲ ਸਮਝਣ ਦੀ ਲੋੜ ਹੈ, ਉਹ ਤੁਸੀਂ ਮੈਨੂੰ ਟਾਈਮ ਨਹੀਂ ਦਿੱਤਾ, ਮੈਂ ਜਵਾਬ ਤਾਂ ਹੁਣ ਦੇ ਰਿਹਾ। ਉਹ ਕਹਿੰਦੇ ਨਾ ਲਾਈਜ਼ ਟਰੈਵਲ ਫਾਸਟਰ ਦੈਨ ਦ ਟਰੁੱਥ, ਝੂਠ ਜਿਹੜਾ ਹੈ ਉਹ ਜ਼ਿਆਦਾ ਤੇਜ਼ੀ ਨਾਲ ਫੈਲਦਾ, ਸੱਚਾਈ ਤੋਂ ਵੀ ਜ਼ਿਆਦਾ ਤੇਜ਼ੀ ਨਾਲ। ਤੇ ਸ਼੍ਰੋਮਣੀ ਅਕਾਲੀ ਦਲ ਦੀ ਕੀ ਆਦਤ ਹੈ? ਵੱਡਾ ਝੂਠ ਵੱਡੀ ਉੱਚੀ ਆਵਾਜ਼ ਚ ਤੇ ਜ਼ਿਆਦਾ ਵਾਰੀ ਬੋਲੋ ਤੇ ਲੋਕਾਂ ਨੂੰ ਸੱਚ ਲੱਗਣ ਲੱਗ ਜਾਂਦਾ। ਮੈਂ ਇੱਕ ਗੱਲ ਦੱਸਦਾ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਪੀਰ ਮੁਹੰਮਦ ਸਾਹਿਬ ਨੂੰ ਮੈਂ ਚੈਲੇਂਜ ਕਰਦਾ। ਪੀਰ ਮੁਹੰਮਦ ਸਾਹਿਬ ਇੱਥੇ ਪਹਿਲਾਂ ਜਿਹੜਾ ਤੁਹਾਨੂੰ ਅਸੀਂ ਚੈਲੇਂਜ ਕੀਤਾ, ਕੋਈ ਦਿਖਾ ਦਿਓ, ਕੁਛ ਵੀ ਦਿਖਾ ਦਿਓ, ਅਸੀਂ ਮੰਨ ਲਾਂਗੇ। ਦੂਜੀ ਗੱਲ, ਜੇ ਐਸੀ ਕੋਈ ਚਿੱਠੀ ਹੁੰਦੀ, ਐਸਾ ਕੋਈ ਇਨਵਾਈਟ ਹੁੰਦਾ, ਸ਼੍ਰੋਮਣੀ ਅਕਾਲੀ ਦਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪਹਿਲੀ ਚੀਜ਼, ਪਹਿਲੀ ਫਸਟ ਥਿੰਗ ਉਹ ਚਿੱਠੀ ਕੱਢ ਕੇ ਦਿਖਾਉਣੀ ਸੀ ਤੇ ਉਦੋਂ ਬਾਅਦ ਉਹਤੇ ਬਿਆਨ ਦੇਣਾ ਸੀਗਾ। ਲੇਕਿਨ ਕੋਈ ਨਾ ਚਿੱਠੀ ਹੈ, ਨਾ ਕੋਈ ਮੈਸੇਜ ਹੈ, ਨਾ ਕੁਛ ਹੋਰ ਹੈ, ਸਿਰਫ ਔਰ ਸਿਰਫ ਆਪਦੀ ਬੁਕਤ ਅਧਾਰੇ। ਤੇ ਮੈਂ ਇੱਥੇ ਪੀਰ ਮੁਹੰਮਦ ਸਾਹਿਬ ਨੇ ਗੱਲ ਕਹੂੰਗਾ। ਪੀਰ ਮੁਹੰਮਦ ਸਾਹਿਬ ਇੱਥੇ ਇੰਨੀ ਗੱਲ ਕਹਿ ਦਿਓ, ਤੁਸੀਂ 1984 ਦਾ ਜ਼ਿਕਰ ਕੀਤਾ ਤੇ 1984 ਦੇ ਸਟੈਂਡ ਨੂੰ ਲੈ ਕੇ ਜੇ ਸ਼੍ਰੋਮਣੀ ਅਕਾਲੀ ਦਲ ਅੱਜ ਵੀ ਖੜਾ ਹੈ ਤੇ ਮੈਨੂੰ ਇੰਨੀ ਗੱਲ ਦੱਸ ਦਿਓ, ਇੱਥੇ ਕਹਿ ਦਿਓ ਡਿਬੇਟ ਦੇ ਵਿੱਚ ਕਿ ਨਾ ਅਸੀਂ ਭਾਰਤੀ ਜਨਤਾ ਪਾਰਟੀ ਦੇ ਨਾਲ ਅੱਗੇ ਕਦੇ ਅਲਾਇੰਸ ਕਰਾਂਗੇ, ਕਿਉਂਕਿ ਅਡਵਾਨੀ ਸਾਹਿਬ ਦਾ ਬਿਆਨ ਹੈ, ਅਡਵਾਨੀ ਸਾਹਿਬ ਨੇ ਆਪਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਕਿ ਅਸੀਂ ਕਾਂਗਰਸ ਨੂੰ ਮਜਬੂਰ ਕੀਤਾ ਸੀ 1984। ਠੀਕ ਹੈ ਮਿਸਟਰ ਖੜਾ, ਮੈਂ ਇੱਕ ਵਾਰ ਬ੍ਰੇਕ ਲੈ ਲਵਾਂ। ਮੈਂ ਇਹ ਸਵਾਲ ਵਾਪਸ ਲੈ ਕੇ ਆ ਰਿਹਾ ਮਿਸਟਰ ਖੜਾ। ਇੱਕ ਲਾਈਨ ਨਾਲੇ ਇਹ ਕਹਿ ਦਿਓ ਵੀ ਅਸੀਂ ਕਰਾਂਗੇ ਨੀ ਇਸ ਚੀਜ਼ ਕਰਕੇ, ਤੇ ਨਾਲੇ ਅਸੀਂ ਕੰਡੈਮ ਕਰਦੇ ਆਪਦੀ ਲੀਡਰਸ਼ਿਪ ਨੂੰ, ਸੁਖਬੀਰ ਬਾਦਲ ਸਾਹਿਬ ਨੂੰ ਤੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਵੀ ਤੁਸੀਂ ਭਾਜਪਾ ਨਾਲ ਅਲਾਇੰਸ ਕੀਤਾ ਇਸ ਚੀਜ਼ ਦੇ ਬਾਵਜੂਦ। ਚਲੋ ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਡਿਬੇਟ ਬੜੀ ਇੰਟਰਸਟਿੰਗ ਹੋ ਗਈ ਹੈ। ਮੈਨੂੰ ਲੱਗਦਾ ਕਿ ਜਿਹੜੇ ਸਵਾਲ ਇਸ ਡਿਬੇਟ ਦੇ ਵਿੱਚ ਆ ਰਹੇ ਨੇ ਤੇ ਜਿਹੜੇ ਜਵਾਬ ਸਾਹਮਣੇ ਆ ਰਹੇ ਆ, ਤੁਹਾਨੂੰ ਸਭ ਕੁਝ ਕਲੀਅਰ ਹੋ ਜਾਊਗਾ ਕੌਣ ਕਿੱਥੇ ਖੜਾ ਹੈ ਤੇ ਕੌਣ ਕਿਸ ਦੇ ਪਰਦੇ ਪਿੱਛੇ ਆ। ਵਾਪਸ ਆ ਰਿਹਾ। ਮੁੜ ਤੋਂ ਤੁਹਾਡਾ ਸਵਾਗਤ। ਵੱਡਾ ਸਵਾਲ ਤੁਹਾਡੇ ਸਾਹਮਣੇ ਪਿਆ, ਸ਼੍ਰੋਮਣੀ ਅਕਾਲੀ ਦਲ ਨੂੰ ਇੰਡੀਆ ਦੇ ਸੱਦੇ ਵਾਲੀ ਖਬਰ 'ਤੇ ਪੰਜਾਬ 'ਚ ਸਿਆਸੀ ਖਲਾਰਾ ਕਿਉਂ ਪਿਆ? ਰਾਜੂ ਜੀ, ਬੜਾ ਸਿੱਧਾ ਸਵਾਲ ਹੈ ਰਾਜੂ ਜੀ, ਤੁਸੀਂ ਜਿਹੜੀ ਗੱਲ ਕੀਤੀ ਸੀ, ਮੈਨੂੰ ਇਹ ਲੱਗਦਾ ਵੀ ਅਕਾਲੀ ਦਲ ਨੂੰ ਥੋੜ੍ਹਾ ਸੇਫ ਗਰਾਊਂਡ ਮਿਲ ਗਿਆ ਸੀਗਾ, ਪਰ ਹੁਣ ਸੇਫ ਗਰਾਊਂਡ 'ਚੋਂ ਤੁਹਾਨੂੰ ਵੀ ਸ਼ਾਇਦ ਅਕਾਲੀ ਦਲ ਨੂੰ ਬਾਹਰ ਕੱਢਣਾ ਪੈ ਜੇ ਰਾਜੂ ਜੀ। ਕਾਂਗਰਸ ਵਾਰ ਵਾਰ ਇਹ ਸਵਾਲ ਚੁੱਕਦੀ ਪਈ, ਕਾਂਗਰਸ ਨੇ ਸਾਫ਼ ਅਤੇ ਸਪੱਸ਼ਟ ਸ਼ਬਦਾਂ ਵਿੱਚ ਕਹਿਤਾ ਕਿ ਸਾਡੇ ਵੱਲੋਂ ਕੋਈ ਚਿੱਠੀ ਕੋਈ ਕਾਲ ਨਹੀਂ ਗਈ, ਮਿਸਟਰ ਖੜਿਆਲ ਉਹਨਾਂ ਦੇ ਕਾਂਗਰਸ ਦੇ ਬੁਲਾਰੇ ਗੱਲ ਕਹਿ ਰਹੇ ਰਾਜੂ ਜੀ। ਜਦੋਂ ਕਾਂਗਰਸ ਇਹ ਗੱਲ ਕਹਿੰਦੀ ਹੈ ਕਿ ਇਹ ਝੂਠ ਬੋਲਦੇ ਪਏ ਆ, ਤੁਸੀਂ ਕਹਿੰਦੇ ਸਟ੍ਰੈਟਜੀ ਹੋ ਸਕਦੀ ਹੈ, ਹੁਣ ਸਟ੍ਰੈਟਜੀ ਤੇ ਝੂਠ ਵਿਚਾਲੇ ਸਰ ਖਬਰ ਖੜੀ ਹੈ, ਦੱਸੋ ਕਿੱਥੇ ਖੜੀ ਹੈ ਆਪਾਂ? ਦੇਖੋ ਇਹ ਚੋਣਾਂ ਦੀ ਰਾਜਨੀਤੀ ਦਾ ਮਾਹੌਲ ਹੈਗਾ, ਇਹਦੇ ਵਿੱਚ ਹਰ ਪਾਰਟੀ ਆਪਣੀ ਆਪਣੀ ਰਣਨੀਤੀ ਜਿਹੜੀ ਹੈਗੀ ਆ ਉਹਦੇ ਮੁਤਾਬਕ ਆਪਣਾ ਆਪਣਾ ਪੈਂਕੜਾ ਤੈਅ ਕਰਦੀ ਹੈਗੀ। ਨਿਤੀਸ਼ ਕੁਮਾਰ ਜੀ ਦਾ ਜ਼ਿਕਰ ਹੋ ਰਿਹਾ ਬਾਰ ਬਾਰ, ਔਰ ਨਿਤੀਸ਼ ਕੁਮਾਰ ਜਿਹੜੇ ਹੈਗੇ ਨੇ, ਮੈਂ ਪਹਿਲਾਂ ਕਿਹਾ ਸੀਗਾ ਕਿ ਬਈ ਉਹ ਇੱਕ ਬਹੁਤ ਪ੍ਰਮੁੱਖ ਆਗੂ ਨੇ ਜਿਨ੍ਹਾਂ ਨੇ ਇਹ ਜਿਹੜਾ ਇੰਡੀਆ ਅਲਾਇੰਸ ਹੈ ਇਹਨੂੰ ਬਣਾਉਣ ਦੇ ਵਿੱਚ ਇੱਕ ਬਹੁਤ ਮੋਹਰੀ ਭੂਮਿਕਾ ਜਿਹੜੀ ਆ ਉਹਨਾਂ ਨੇ ਅਦਾ ਕੀਤੀ। ਤੁਸੀਂ ਇਹ ਦੇਖੋ ਕਿ ਇਹ ਗੱਲ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਦੇ ਇੰਡੀਆ ਵਿੱਚ ਸ਼ਾਮਿਲ ਹੋਣ ਬਾਰੇ ਜਿਹੜੀਆਂ ਕਿਆਸ ਆਈਆਂ, ਇਹ ਗੱਲ ਕਾਂਗਰਸ ਵੱਲੋਂ ਨਹੀਂ ਆਈ ਹੈਗੀ, ਇਹ ਨਿਤੀਸ਼ ਕੁਮਾਰ ਵੱਲੋਂ ਆਈ ਹੈ। ਨਿਤੀਸ਼ ਕੁਮਾਰ ਕਾਂਗਰਸ ਪਾਰਟੀ ਦੇ ਨੇਤਾ ਨਹੀਂ ਹੈ, ਨੰਬਰ ਵਨ। ਦੂਜੀ ਗੱਲ ਹੈਗੀ ਹੈ ਕਿ ਬਈ ਜਿਹੜਾ ਇਹਨਾਂ ਦਾ ਕਹਿਣਾ ਹੈਗਾ ਕਾਂਗਰਸ ਦੇ ਜਿਹੜੇ ਬੁਲਾਰੇ ਉਹਨਾਂ ਨੇ ਕਿਹਾ ਹੈਗਾ ਕਿ ਜੀ ਸਵਾਲ ਨਹੀਂ ਪੈਦਾ ਹੁੰਦਾ, ਬਿਲਕੁਲ ਠੀਕ ਗੱਲ ਹੈ। ਮੈਨੂੰ ਇਹ ਲੱਗਦਾ ਹੈਗਾ ਕਿ ਨਿਤੀਸ਼ ਕੁਮਾਰ ਜੀ ਨੇ ਇਹ ਜਿਹੜੀ ਗੱਲ ਕੀਤੀ ਹੈਗੀ ਹੈ ਤੋ ਇਸ ਪੈਂਕੜੇ ਤੋਂ ਕੀਤੀ ਹੈ ਕਿ ਉਹ ਨਹੀਂ ਚਾਹੁੰਦੇ ਹੈਗੇ ਕਿ ਹੋਰ ਗੈਰ ਪਾਰਟੀਆਂ ਜਿਹੜੀਆਂ ਗੈਰ ਭਾਜਪਾ ਪਾਰਟੀਆਂ ਹੈਗੀਆਂ ਨੇ ਜਿਹੜੀਆਂ ਹੁਣ ਤੀਕਰ ਇਸ ਅਲਾਇੰਸ ਤੋਂ ਬਾਹਰ ਨੇ, ਨਾ ਉਹ ਐਨਡੀਏ ਦੇ ਨਾਲ ਨੇ ਨਾ ਉਹ ਇੰਡੀਆ ਦੇ ਨਾਲ ਨੇ, ਉਹਨਾਂ ਨੂੰ ਐਨਡੀਏ ਚ ਨਾ ਜਾਣ ਦਿੱਤਾ ਜਾਵੇ। ਇਸ ਕਰਕੇ ਉਹਨਾਂ ਨੇ ਇਸ ਮੂਵ ਨੂੰ ਪ੍ਰੀਐਮਪਟ ਕਰਨ ਲਈ ਇੱਕ ਇਹੋ ਜਿਹਾ ਬਿਆਨ ਜਿਹੜਾ ਹੈਗਾ ਦਿੱਤਾ, ਔਰ ਇਹ ਗੱਲ ਨਹੀਂ ਕੀਤੀ ਹੈ ਕਿ ਜੀ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਅਪਰੋਚ ਕੀਤਾ ਹੈ। ਠੀਕ ਹੈ ਜੀ, ਹੁਣ ਇਹ ਹੈਗਾ ਕਿ ਇਹ ਲੋੜ ਕਿਉਂ ਪਈ? ਲੋੜ ਇਸ ਕਰਕੇ ਪਈ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੇ ਜਾਊ ਤੇ ਜਾਊ ਕਿੱਥੇ,
एनडीए च जा नहीं सकते कि बीजेपी के नाल उन्होंने पहला एक कैटागरिकल स्टैंड ले लिया है कि असी इहदे नाल नहीं जावांगे और वह एक बड़ा ही जिन्हों कहते कंसिस्टेंट स्टैंड है 100 वारी अटकलां लगियां जी इन्हां नाल समझौता हो जू हाले तिकर नहीं होया और यह नहीं होना है। दूजे पासे तुसी याद रखो कि सन 2021 जून च जदों बहुजन समाज पार्टी ते श्रोमणी अकाली दल दा अलायंस पंजाब च होया सीगा 2022 दीआं चोणां तों पहलां तां सुखबीर बादल होरां ने इह गल कही सीगी कि साडा अलायंस 2022 दीआं चोणां तों बियोंड होर इलैक्शनां च वी कायम रहेगा। तां इस करके इह जिहड़ा न्योता हैगा मैनूं ऐ लग रिहा हैगा कि इह सिर्फ इस चीज नूं नीतीश कुमार जी एनडीए नूं इक मात देण वाली इक पैंतरा जिहड़ा मैनूं राजू जी मैनूं समझा दो गांधी ते राजू जी मैं तुहाडी गल सुन रिहा राजू जी गांधी ते मोदी दे चक्कर विच फस गया बादल नहीं नहीं बिल्कुल नहीं। श्रोमणी अकाली दल दी जिहड़ी जिहड़ी राजनीति हैगी आ 2022 तों बाद लगातार दूजी वारी 17 तों बाद 22 दे विच चोणां हारन तों बाद इन्हां ने एक रीथिंकिंग कीती अपनी स्ट्रैटेजी च चेंज कीता हैगा। इस वेले श्रोमणी अकाली दल हैगा उह दुबारा अपने आप नूं इक खेतरी पार्टी आजादाना हो जिहड़ी होंद हैगी आ उहनूं पुनर स्थापित करन दी लड़ाई लड़ रिहा हैगा अपने आप। श्रोमणी अकाली दल खेतरी पार्टी दी ਉਹ ਕਦੀ ਵੀ ਨਹੀਂ ਕਰੂਗਾ ਕਿਸੇ ਅਲਾਇੰਸ ਦੇ ਨਾਲ ਨਹੀਂ ਜਾਊਗਾ। ਉਹੀ ਗੱਲ ਦੇਖੋ ਇੱਥੇ ਇੱਕ ਬੜੀ ਇੰਪੋਰਟੈਂਟ ਗੱਲ ਹੈ ਕਿ ਇਹੀ ਗੱਲ ਆ ਜਿਹੜਾ ਸ਼੍ਰੋਮਣੀ ਅਕਾਲੀ ਦੇ ਜਿਹਦੇ ਆਪਾਂ ਅੱਜ ਬਹਿਸ ਕਰ ਰਹੇ ਹੈਗੇ ਹਾਂ ਅੱਗੜ ਪਿੱਛੜੀ ਤੋਂ ਪਹਿਲਾਂ ਮਾਇਆਵਤੀ ਜਿਹੜੇ ਬਹੁਜਨ ਸਮਾਜ ਪਾਰਟੀ ਜਿਨ੍ਹਾਂ ਦੀ ਪਾਰਟੀ ਦਾ ਅਲਾਇੰਸ ਆ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨਾਲ ਉਹ ਕਹਿ ਕੇ ਹਟਿਆ ਜੀ ਨਾ ਤਾਂ ਅਸੀਂ ਐਨਡੀਏ ਦੇ ਨਾਲ ਹੈਗੇ ਨਾ ਇੰਡੀਆ ਦੇ ਨਾਲ ਉਹਨਾਂ ਨੂੰ ਤਾਂ ਕਿਸੇ ਨੇ ਨਹੀਂ ਸੀ ਕਿਹਾਗਾ। ਚਲੋ ਸਰ ਮੈਨੂੰ ਇੱਕ ਚੀਜ਼ ਦੱਸ ਦਿਓ ਰਾਜੂ ਜੀ ਤੁਸੀਂ ਬਹੁਤ ਵਧੀਆ ਹਵਾਲਾ ਦਿੱਤਾ ਰਾਜੂ ਜੀ ਮੈਨੂੰ ਦੱਸ ਦਿਓ ਕਿ ਮਾਇਆਵਤੀ ਅਤੇ ਅਕਾਲੀ ਦਲ ਜਾਂ ਮਿਸਟਰ ਬਾਦਲ ਇਹ ਦਾਅਵੇ ਨਾਲ ਕਹਿ ਸਕਦੇ ਪੋਸਟ ਅਲਾਇੰਸ ਅਸੀਂ ਨਹੀਂ ਕਰਾਂਗੇ ਸਰ ਰਾਜੂ ਜੀ ਇਹ ਬਹੁਤ ਇੰਪੋਰਟੈਂਟ ਸਵਾਲ ਹੈ। ਦੋ ਚੀਜ਼ਾਂ ਹੋ ਰਹੀਆਂ ਨੇ ਬਹੁਜਨ ਸਮਾਜ ਪਾਰਟੀ ਔਰ ਕਾਂਗਰਸ ਆਪਣਾ ਸ਼੍ਰੋਮਣੀ ਅਕਾਲੀ ਦਲ ਨੰਬਰ 1 ਮੁੱਖ ਤੌਰ ਤੇ ਆਪਣੀ ਇਹ ਹੋਂਦ ਦੀ ਲੜਾਈ ਲੜਦੇ ਇਸ ਵੇਲੇ ਦੋਨੋਂ ਪਾਰਟੀਆਂ ਇੱਕ ਐਗਜ਼ਿਸਟੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਦੀ ਲੰਘ ਰਹੀਆਂ। 2007 ਦੇ ਵਿੱਚ 206 ਸੀਟਾਂ ਦੇ ਨਾਲ ਬਹੁਜਨ ਸਮਾਜ ਪਾਰਟੀ ਨੇ ਮੁੱਖ ਮੰਤਰੀ ਜਦੋਂ ਬਣੀ ਸੀਗੀ ਆਪਣੇ ਮਾਇਆਵਤੀ ਜੀ ਇਹਨਾਂ ਨੇ ਯੂਪੀ 'ਚ ਸਰਕਾਰ ਬਣਾਈ ਸੀ ਉਸ ਤੋਂ ਬਾਅਦ ਲਗਾਤਾਰ 2012 ਦੇ ਵਿੱਚ ਇਹਨਾਂ ਦੀਆਂ 80 ਸੀਟਾਂ 2017 ਦੇ ਵਿੱਚ 19 ਸੀਟਾਂ 2022 ਦੇ ਵਿੱਚ ਇਹਨਾਂ ਦੀ ਇੱਕ ਸੀਟ ਰਹਿ ਗਈ ਯੂਪੀ ਦੇ ਵਿੱਚ ਔਰ ਵੋਟ ਸ਼ੇਅਰ ਇਹਨਾਂ ਦਾ 13% ਰਹਿ ਗਿਆ। ਹੁਣ ਇਹੀ ਕੁਛ ਪੰਜਾਬ ਦੇ ਵਿੱਚ ਤੁਸੀਂ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਕੀ ਹਾਲ ਹੋਇਆ 18% ਵੋਟ ਸ਼ੇਅਰ ਹੈਗਾ ਔਰ ਸੀਟਾਂ ਉਹਨਾਂ ਦੀਆਂ 2-3 ਹੈਗੀਆਂ ਨੇ। ਇਹ ਦੋਨੋਂ ਪਾਰਟੀਆਂ ਆਪਣੀ ਆਪਣੀ ਹੋਂਦ ਦੀ ਲੜਾਈ ਲੜ ਰਹੀਆਂ ਨੇ ਔਰ ਇਹ ਹੋਂਦ ਦੀ ਲੜਾਈ ਜਿਹੜੀ ਹੈ ਇਹਨੂੰ ਬਰਕਰਾਰ ਰੱਖਣ ਵਾਸਤੇ ਇਹਨਾਂ ਵਾਸਤੇ ਜ਼ਰੂਰੀ ਹੈ ਕਿ ਇਹ ਸਟੈਂਡ ਲੈਣ ਕਿ ਬਈ ਅਸੀਂ ਕਿਸੇ ਵੀ ਅਲਾਇੰਸ ਦਾ ਹਿੱਸਾ ਨਹੀਂ ਹੈ ਅਸੀਂ ਇੰਡੀਪੈਂਡੈਂਟ ਹੈ। ਚਲੋ ਠੀਕ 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 ਹੈ। ਉਸ ਸੂਰਤ ਚ ਉਹ ਇੱਕ ਮਿੰਟ ਵੈਰੀ ਇੰਪੋਰਟੈਂਟ ਉਸ ਸੂਰਤ ਦੇ ਵਿੱਚ ਇਹ ਜ਼ਾਰਾ ਤੌਰ ਦੇ ਉੱਤੇ 2024 ਤੋਂ ਪਹਿਲਾਂ ਕੋਈ ਅਲਾਇੰਸ ਨਹੀਂ ਕਰਦੀਆਂ ਨਾ ਐਨਡੀਏ ਨਾ ਆਈ ਇੰਡੀਆ ਦੇ ਨਾਲ ਕਰਦੀਆਂ। ਪੋਸਟ ਪੋਲ ਦੇਖੋ ਇੱਕ ਬੜੀ ਟ੍ਰਾਈ ਟੂ ਅੰਡਰਸਟੈਂਡ ਉਹਨਾਂ ਨੇ ਕਿਹਾ ਜੀ ਮਾਇਆਵਤੀ ਕਹਿੰਦੀ ਨਾ ਤਾਂ ਅਸੀਂ ਐਨਡੀਏ ਦੇ ਨਾਲ ਆ ਇੰਡੀਆ ਦੇ ਨਾਲ ਆ ਇਹਦਾ ਮਤਲਬ ਆਪਸ਼ਨ ਖੁੱਲੇ ਨੇ 2024 ਚ ਜਿਹੜੀ ਪਾਰਟੀ ਦੀ ਸਰਕਾਰ ਬਣ ਗਈ ਹੈ ਉਹਨਾਂ ਨੂੰ ਕੋਈ ਦਿੱਕਤ ਨਹੀਂ ਹੈਗੀ ਉਹ ਤਾਂ ਉਹਨਾਂ ਦੇ ਨਾਲ ਚੱਲੇ ਜਾਣਗੇ ਪੋਸਟ ਪੋਲ ਜਿਹੜਾ ਹੈ। ਚਲੋ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਉਹਦੇ ਵਾਸਤੇ ਇੱਕ ਕੁਸ਼ਨ ਰੱਖਿਆ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਕੋਈ ਵਰਜਨ ਨਹੀਂ ਹੋਂਦ ਦੀ ਲੜਾਈ ਲੜ ਰਿਹਾ ਸੱਤਾ 'ਚ ਭਾਗੀਦਾਰੀ ਬਹੁਤ ਜ਼ਰੂਰੀ ਹੈ ਹੋਂਦ ਦੀ ਲੜਾਈ ਨੂੰ ਜਿੱਤਣ ਵਾਸਤੇ। ਮੈਂ ਬ੍ਰੇਕ ਲੈ ਲਵਾਂ ਸਰ 2022 'ਚ ਆਪਾਂ ਕਹਿੰਦੇ ਜੀ ਕਾਂਗਰਸ ਤੁਸੀਂ ਇੱਕ ਚੀਜ਼ ਦੱਸੋ ਮੈਨੂੰ ਕਿ ਜਿਹੜਾ ਇੰਡੀਆ ਹੈਗਾ ਕਾਂਗਰਸ ਪਾਰਟੀ ਔਰ ਆਪਣਾ ਆਪਣਾ ਆਮ ਆਦਮੀ ਪਾਰਟੀ ਪੰਜਾਬ 'ਚ ਪ੍ਰਮੁੱਖ ਦੁਸ਼ਮਣ ਦਿੱਲੀ 'ਚ ਪ੍ਰਮੁੱਖ ਦੁਸ਼ਮਣ ਆਪਣੇ ਸਿਆਸੀ ਇਹਨਾਂ ਦੀ ਤਾਂ ਆਪਦੀ ਸਮਾਈ ਹੈ ਨਹੀਂ ਕਿ ਇੰਡੀਆ ਦੇ ਵਿੱਚ ਜਿਹਦੇ 'ਚ ਹੁਣ ਇਹ ਹੈਗੇ ਨੇ ਤੇ ਤੀਜੀ ਧਿਰ ਜਿਹੜੀ ਪੰਜਾਬ ਦੇ ਵਿੱਚ ਇਹਨਾਂ ਦੀ ਵਿਰੋਧੀ ਹੈਗੀ ਆ ਉਹਨੂੰ ਕਿਵੇਂ ਇਹ ਆਪਣੇ ਇਹਦਾ ਮਤਲਬ ਇੰਡੀਆ ਦੇ ਵਿੱਚ ਇਹਦਾ ਮਤਲਬ ਕੋਈ ਰਸਮੀ ਸੱਦਾ ਨਹੀਂ ਹੈਗਾ ਅਕਾਲੀ ਦਲ ਨੂੰ ਤੁਸੀਂ ਆਪ ਹੀ ਕਹਿਤਾ ਰਾਜੂ ਜੀ ਹੁਣ ਨਹੀਂ ਨਹੀਂ ਮੈਂ ਇਹ ਕਹਿ ਰਿਹਾ ਹੈਗਾ ਕਿ ਰਸਮੀ ਸੱਦਾ ਜਿਹੜਾ ਹੈਗਾ ਇਹ ਉਹਨੂੰ ਨਹੀਂ ਜ਼ਾਹਰ ਕਰਦੇ ਵੱਖਰੀ ਗੱਲ ਹੈਗਾ ਜਾਂ ਨਹੀਂ ਹੈਗਾ ਮੈਂ ਬੈਨੀਫਿਟ ਆਫ ਡਾਊਟ ਦਿੰਦਾ ਕਿਉਂਕਿ ਮੈਂ ਇਹਨੂੰ ਸਮਝਦਾ ਕਿ ਜੇ ਇਹ ਸੱਦਾ ਹੈਗਾ ਤਾਂ ਇਹ ਇੱਕ ਨਿਤਿਸ਼ ਕੁਮਾਰ ਜੀ ਵੱਲੋਂ ਇੰਡੀਆ ਦੇ ਅਲਾਇੰਸ ਦੇ ਬਿਹਾਫ ਦੇ ਉੱਤੇ ਇੱਕ ਰਣਨੀਤਿਕ ਪੈਂਤੜੇਬਾਜ਼ੀ ਹੈ ਕਿਉਂਕਿ ਉਹ ਨਹੀਂ ਚਾਹੁੰਦੇ ਕਿ ਕਿਸੇ ਸੂਰਤ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਐਨਡੀਏ 'ਚ ਜਾਵੇ। ਚਲੋ ਇੱਕ ਛੋਟਾ ਬ੍ਰੇਕ ਲੈ ਲੈਂਦਾ ਮੈਨੂੰ ਹੁਣ ਸਾਰਾ ਜੀ ਮੈਂ ਬਾਕੀ ਮਾਨਾਂ ਨੂੰ ਲੈ ਕੇ ਆਉਣਾ ਆਖਰੀ ਹਿੱਸੇ ਵਿੱਚ ਇੱਕ ਇੱਕ ਮਿੰਟ ਸਾਰਾ ਦਿਲਵਾਂਗੇ।
ब्रेक लैके वापस आवेंगे, वो कहते बेनीफिट ऑफ द डाउट देना, पर अच्छे डाउट क्लीयर करने बैठे हैं। अकाली दल डाउट क्लीयर करने चाहिए है, जो इंडिया अलायंस के स्पोक्सपर्सन है उन्होंने डाउट क्लीयर करने चाहिए। वापस आ रहे हैं। मुड़ तो तुहाडा स्वागत ते वड्डा सवाल असीं पुछ रहे हैं श्रोमणी अकाली दल नूं इंडिया दे सद्दे वाली खबर ते पंजाब च सियासी खलारा क्यों पिया। छोटे छोटे कमेंट दिओ सारे मेहमानां नूं मेरी तकीद है। चेतन जोशी जी, जो राजू विलियम हरी कह रहे हैं कि हो सकदा कि नीतीश कुमार हरा दा इक इहो जिहा पैंतड़ा होवे जिहदे नाल श्रोमणी अकाली दल दे जरिए NDA नूं इक सुनेहा देना होवे। चेतन जी, तुसीं इह गल मानदे हो? नहीं, बिल्कुल नहीं। नहीं मानदे? चलो दूजा सवाल कर रहे हैं। नहीं किया मैं। मैं सर अच्छा तुसीं नहीं किया, मैं चलो आपदे तरीके नाल पुछ लिया, मैनूं माफ़ कर दिओ राजू जी। चेतन जी, मैं सवाल दोबारा दोहरा रहा, राजू जी ने नहीं किया, मैं सवाल पुछ रहा। श्रोमणी अकाली दल NDA विच ना जावे इसलिए हो सकता नीतीश कुमार वाली खबर है जी बाहर आई हो, तुसीं मानदे हो? ना, मैं नहीं मानता। अच्छा नहीं मानते। अच्छा तुसीं ये मानते हो कि पोस्ट लाइन अकाली दल ना तुहानूं करना चाहिए या नहीं? सर देखो ये चीज़ा वक्त तय कर दी ने। अच्छा पत्ते तुहाडे भी खुले, बोलो सर। नहीं पत्ते खुले वाली कड़ी गल है, जो ओला थोड़ी साडा किसी गल का, साढ़े मन भेद नहीं है, मत भेद हो गए। अच्छा। और सिद्धांतिक तौर दे उत्ते श्रोमणी अकाली दल आप साढ़े तो अलग होया सीगा। अच्छा। जिद नहीं क्या साढ़े तो अलग हो जाओ, ये बड़ी क्लीयर गल है, जागे जाहिर गल है। हुण श्रोमणी अकाली दल दी की पॉलिसी है, श्रोमणी अकाली दल देखे ना। एक सवाल होर कर ला चेतन जी, मैं अज पुछ के सवाल करूंगा तुहानूं सारिआं नूं। मायावती नाल जाण ते वी तुहानूं कोई इतराज नहीं पोस्ट लाइन पोस्ट पोल? देखो मायावती अपना आप देखिए, असीं ते भारतीय जनता पार्टी तक सीधा सीधा मतलब एक सीधी सीधी गल है। मायावती नाल मायावती दे कोले जे सीटां आउंदियां370 ਲੈ ਕੇ ਜਾਵਾਂਗੇ, 360 ਲੈ ਕੇ, ਨਾ ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਲੋੜ, ਨਾ ਸਾਨੂੰ BSP ਦੀ ਲੋੜ। ਕਹੋ ਸਰ ਪਹਿਲੀ ਗੱਲ ਕਿਉਂ ਕਹੀਏ ਅਸੀਂ? ਤੁਸੀਂ ਆਪ ਅੰਡਰਐਸਟੀਮੇਟ ਹੋ ਰਹੇ ਹੋ ਸਰ, ਬੋਲੋ ਹਲਕੀਆਂ ਗੱਲਾਂ ਕਿਉਂ ਕਹੀਏ? ਹਾਂ ਹੋ ਸਕਦਾ ਵਾ ਅਸੀਂ 350 ਤੇ ਰਹਿ ਜਾਈਏ, ਹੋ ਸਕਦਾ ਅਸੀਂ 400 ਤੋਂ ਪਾਰ ਚਲ ਜਾਈਏ, ਪਰ ਅਸੀਂ ਏਦਾਂ ਦੀ ਇੱਕ ਕਿਉਂ ਗੱਲ ਕਹੀਏ 370 ਲੈ ਕੇ ਜਾਣੀ ਆ? ਬਾਏ ਕਿਉਂ ਕਹੀਏ? ਤੁਹਾਡਾ ਮਿਸ਼ਨ ਕੀ ਸਰ? ਇਹਦਾ ਮਿਸ਼ਨ ਨਹੀਂ ਹੈਗਾ ਤੁਹਾਡਾ? ਤੁਹਾਡਾ ਮਿਸ਼ਨ ਕੀ ਹੈ? ਕਿੰਨੀਆਂ ਸੀਟਾਂ ਦਾ ਮਿਸ਼ਨ ਹੈ ਸਰ ਤੁਹਾਡਾ? ਜਿੰਨੀਆਂ ਮਰਜ਼ੀ ਹੋਵੇ, ਇਹ ਤੇ ਸਾਰੀ ਜਿਹੜੀ ਪਾਰਟੀ ਲੜਦੀ ਉਹ ਸਾਰੀਆਂ ਸੀਟਾਂ ਵਾਸਤੇ ਲੜਦੀ ਹੈ। ਚਲੋ ਸਾਰੀਆਂ ਸੀਟਾਂ ਵਾਸਤੇ। ਚਲੋ ਹਰ ਵਾਰੀ ਤੁਸੀਂ ਮਿਸ਼ਨ ਡਿਕਲੇਅਰ ਕਰਦੇ ਹੋ ਚੇਤਨ ਜੀ, ਤਾਂ ਹੀ ਪੁੱਛਿਆ ਸਰ। ਮਿਸ਼ਨ ਡਿਕਲੇਅਰ ਆ, ਮਿਸ਼ਨ ਡਿਕਲੇਅਰ ਸੀਟਾਂ ਜਦੋਂ ਇਲੈਕਸ਼ਨ ਦੇ ਲੱਗੇ ਆਊਗਾ, ਜਦੋਂ ਮੈਨੀਫੈਸਟ ਹੋਏਗਾ, ਮਿਸ਼ਨ ਡਿਕਲੇਅਰ ਹੋ ਜਾਊਗਾ, ਸਾਡਾ ਵੀ ਹੋ ਜਾਊਗਾ, INDI ਦਾ ਵੀ ਹੋ ਜਾਊਗਾ, ਕਾਂਗਰਸ ਦਾ ਵੀ ਹੋ ਜਾਊਗਾ, ਸਾਰੇ ਦਾ ਹੋਇੰਦਾ। ਤੁਸੀਂ ਅੰਡਰਐਸਟੀਮੇਟ ਤਾਂ ਨਹੀਂ, ਆਪਦੇ ਆਪ ਨੂੰ ਅੰਡਰਐਸਟੀਮੇਟ ਤਾਂ ਨਹੀਂ ਕਰ ਰਹੇ? ਲੇਕਿਨ ਤੁਸੀਂ ਮੇਰੀ ਗੱਲ ਟੋਕੀ ਸੀ। ਬੋਲੋ, ਸਾਡਾ ਮਿਸ਼ਨ ਇਦਾਂ ਦਾ ਨਹੀਂ ਹੈਗਾ, ਪਹਿਲਾਂ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਡਿਕਲੇਅਰ ਕਰ ਦੋ, ਮੋੜ ਮੁੱਕਰ ਜੋ, ਇਦਾਂ ਦਾ ਨਹੀਂ ਹੈਗਾ। ਚਲ ਠੀਕ ਹੈ, ਸ਼ਸ਼ੀਵੀਰ ਜੀ, ਸ਼ਸ਼ੀਵੀਰ ਜੀ, ਸ਼੍ਰੋਮਣੀ ਅਕਾਲੀ ਦਲ ਦੀ ਲੋੜ ਤਾਂ ਹੈ ਕਿਸੇ ਵੀ ਅਲਾਇੰਸ ਨੂੰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਪਾਰਟੀ ਹੈ, ਉਹ ਹਮੇਸ਼ਾ ਇਹ ਦਾਅਵਾ ਕਰਦੀ ਹੈ, ਜੋ ਕਿਸਾਨ ਜਵਾਨ ਦੀ ਗੱਲ ਉਹ ਕਰਦੇ ਹੈ, ਜੋ ਘੱਟ ਗਿਣਤੀਆਂ ਦੀ ਗੱਲ ਉਹ ਕਰਦੇ ਹੋ, ਕੋਈ ਹੋਰ ਧਿਰ ਨਹੀਂ ਕਰ ਰਹੀ ਸ਼ਸ਼ੀਵੀਰ ਜੀ? ਸਰ ਸ਼੍ਰੋਮਣੀ ਅਕਾਲੀ ਦਲ ਦਾ ਟਰੈਕ ਰਿਕਾਰਡ ਦੇਖੋਗੇ ਤਾਂ ਉਹਨਾਂ ਦੀ ਲੋੜ ਇੰਡੀਆ ਨੂੰ ਬਿਲਕੁਲ ਨਹੀਂ ਹੈ, ਜਿਸ ਤਰੀਕੇ ਦੇ ਨਾਲ ਉਹ ਹਮੇਸ਼ਾ ਹੀ BJP ਦੇ ਹੱਕ 'ਚ ਭੁਗਦੀ ਰਹੀ ਹੈ, ਚਾਹੇ ਉਹ ਕਿਸਾਨੀ ਅੰਦੋਲਨ ਦੀ ਗੱਲ ਸੀਗੀ, ਚਾਹੇ ਪੰਜਾਬ ਦੇ ਹੱਕਾਂ ਦੀ ਗੱਲ ਹੈ, ਚਾਹੇ ਹੋਰ ਪਾਸੇ ਵੀ। ਬੜਾ ਪੁਰਾਣਾ ਅਲਾਇੰਸ ਹੈ ਇਹਨਾਂ ਦਾ, ਹਜੇ ਵੀ ਅਲਾਇੰਸ, ਮੈਂ ਕਹਿ ਰਿਹਾ ਬਿਹਾਈਂਡ ਦਾ ਕਰਟਨ ਸਾਜ ਦੇ ਦਿਨ ਵੀ ਕੰਟੀਨਿਊ ਹੈ ਇਹਨਾਂ ਦਾ ਅਲਾਇੰਸ। ਸੋ ਇੰਡੀਆ ਅਲਾਇੰਸ ਦੇ ਵਿੱਚ ਜਿੰਨੇ ਵੀ ਧਿਰ ਬੈਠੇ ਨੇ, ਜਿੰਨੇ ਵੀ ਬੜੇ ਸੂਝਵਾਨ ਲੋਕ ਬੈਠੇ ਨੇ, ਬੜੇ ਸੋਚ ਸਮੇਂ ਕਿ ਜਿਹੜੀ ਪਾਰਟੀਆਂ ਉਹਨਾਂ ਨੂੰ ਇਨਵੀਟੇਸ਼ਨ ਜਾ ਰਹੇ ਨੇ, ਇਹ 'ਚ ਕੋਈ ਦੋ ਰਾਏ ਨਹੀਂ ਹੈ। ਜਦੋਂ ਇਲੈਕਸ਼ਨ ਕੰਪਲੀਟ ਹੋਏਗੀ, ਇੰਡੀਆ ਲੰਬੀ ਮੈਜੋਰਟੀ ਦੇ ਨਾਲ ਇਲੈਕਸ਼ਨ ਜਿੱਤੇਗੀ, ਬਹੁਤ ਕਲੀਅਰ ਕੱਟ ਮੈਜੋਰਟੀ ਨਾਲ ਇਲੈਕਸ਼ਨ ਨਾਲ ਜਿਹੜੀ ਜਿੱਤ ਕੇ BJP ਨੂੰ ਸੱਤਾ ਤੋਂ ਬਾਹਰ ਕਰੇ। ਸ਼ਸ਼ੀਵੀਰ ਜੀ, ਬੜੀ ਦਿੱਕਤ ਹੋ ਜਾਣੀ ਜੋ ਨਿਤੀਸ਼ ਕੁਮਾਰ ਜੀ ਗੱਲਾਂ ਵਿੱਚ ਉਹਨਾਂ ਦਾ ਲਹਿਜ਼ਾ ਹੈ, ਜਦੋਂ ਇਹ ਕਹਿ ਦੇਣਗੇ ਹਾਂ ਮੈਨੇ ਤਾਂ ਸੋਚਿਆ ਤਾਂ ਸ਼੍ਰੋਮਣੀ ਅਕਾਲੀ ਦਲ ਵੀ ਆ ਜਾਂਦਾ, ਫਿਰ ਤੁਸੀਂ ਕੀ ਕਰੋਗੇ ਸਰ? ਸਰ ਇੰਡੀਆ ਦੇ ਵਿੱਚ ਪ੍ਰੋਪਰ ਡੈਮੋਕ੍ਰੇਸੀ ਹੈ, ਗੱਲ ਸੁਣੀ ਜਾਂਦੀ ਹੈ, ਪ੍ਰੋਪਰ ਜਿਹੜੇ 11 ਮੈਂਬਰੀ ਕਮੇਟੀ ਬਣੀ ਹੈ, ਵੱਧ ਮੈਂਬਰੀ ਕਮੇਟੀ ਹੋਏਗੀ ਜਿਹੜੀ ਆਪਸ ਵਿੱਚ ਡਿਸਕਸ ਕਰੇਗੀ।
ਆਈਡੀਆਜ਼ ਹਰ ਪਾਰਟੀ ਦੀ ਡਿਸਕਸ਼ਨ ਹੁੰਦੀ ਹੈ ਚਾਹੇ ਕੋਈ ਵੀ ਪਾਰਟੀ ਹੈਗੀ ਹੈ ਬਟ ਇੱਥੇ ਏਜੰਡਾ ਕਲੀਅਰ ਹੈ ਏਜੰਡਾ ਹੈ ਕਿ ਜਿਹੜੀ ਲੜਾਈ ਹੈ ਉਹ ਕਨਸਟੀਟਿਊਸ਼ਨ ਤੇ ਇੰਡੀਆ ਵਾਸਤੇ ਲੜੀ ਜਾ ਰਹੀ ਚਲੋ ਤੁਸੀਂ ਵਿਰੋਧ ਕਰੋਗੇ ਜੇ ਨਿਤੀਸ਼ ਕੁਮਾਰ ਹਰਾ ਨੇ ਕਹਿਤਾ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੁੰਦਾ ਸੀਗਾ ਤੁਸੀਂ ਵਿਰੋਧ ਕਰੋਗੇ ਵੀ ਕਿਉਂ ਚਾਹੁੰਦੇ ਸੀ ਭਾਈ ਸਰ ਇਹੋ ਜਿਹੀ ਕੋਈ ਨੌਬਤ ਨਹੀਂ ਆਏਗੀ ਸਰ ਇਹੋ ਜਿਹੀ ਨਾ ਹੀ ਕੋਈ ਨਿਕਲੇਗੀ ਠੀਕ देखो विलियम राजू जी ने बड़े ही वधिया तरीके दे नाल खेतरी पार्टी दी भूमिका दसी है दर्शकां नूं ते आपां नूं सारयां नूं वी समझ होनी चाहीदी है। देखो ये जड़ा इंडिया गठजोड़ नहीं गा असल दे विच इंदिरा गठजोड़ है और इंदिरा दी विचारधारा नूं पंजाब की देश दे किसी भी हिस्से दे विच इहनूं लागू नहीं होण दित्ता जाएगा और इहदी इन्नी वड्डी डिफीट होवेगी तुहाडे सामने आ जिहड़े दो बैठे ने बुलारे आम आदमी पार्टी ते कांग्रेस तुसीं देखो ये किस तरह की सोच इहनां दी कि इत्थे ਲੋਕਾਂ ਨੂੰ ਗੁੰਮਰਾਹ ਕਰਕੇ ਇੱਥੇ ਸਰਕਾਰ ਬਣਾਉਂਦੇ ਆ ਲੋਕ ਇਹਨਾਂ ਦੇ 92 ਵਿਧਾਇਕ ਬਣਾਉਂਦੇ ਨੇ ਤੇ ਉਸ ਆਈਡੀਓਲੋਜੀ ਦੇ ਬਿਲਕੁਲ ਉਲਟ ਜਾ ਕੇ ਅੱਜ ਇਹ ਹੱਥ ਮਿਲਾ ਰਹੇ ਨੇ ਇਹ ਖੂਨ ਦੇ ਰੰਗੇ ਹੋਏ ਹੱਥ ਜਿਹੜੇ ਆ ਇਹ ਜ਼ਰੂਰੀ ਨਹੀਂ ਹੁੰਦਾ ਕਿ ਫਿਜ਼ੀਕਲ ਕੋਈ ਅਟੈਕ ਹੋਵੇ ਜਿਹੜੀ ਵਿਚਾਰਧਾਰਾ ਦੇ ਨਾਲ ਜੁੜ ਜਾਣਾ ਇੱਕ ਐਸੀ ਵਿਚਾਰਧਾਰਾ ਦੇ ਨਾਲ ਜਿਸ ਵਿਚਾਰਧਾਰਾ ਨੇ ਦੇਸ਼ ਨੂੰ ਤੋੜਨ ਦਾ ਯਤਨ ਕੀਤਾ ਹੋਵੇ ਦੋ ਫਿਰਕਿਆਂ ਦੇ ਵਿੱਚ ਏਡਾ ਵੱਡਾ ਇੱਕ ਦਰਾੜ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ ਉਹੋ ਜਿਹੇ ਲੋਕਾਂ ਬਾਰੇ ਰਾਜੂ ਜੀ ਨੇ ਤੁਹਾਨੂੰ ਚੰਗੀ ਤਰ੍ਹਾਂ ਦੱਸ ਪੀਰ ਮਸਾਬ ਇੱਕ ਸਵਾਲ ਦੇ ਦਿਓ ਇੱਕ ਸਵਾਲ ਦਾ ਜਵਾਬ ਦੇ ਦਿਓ ਐਨਸੀਪੀ ਤੇ ਜੇਡੀਯੂ ਦੀ ਵਿਚਾਰਧਾਰਾ ਤੋਂ ਤੁਹਾਨੂੰ ਇਤਰਾਜ਼ ਨਹੀਂ ਹੈਗਾ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੋਂ ਇਤਰਾਜ਼ ਹੈ ਇਹ ਦੇਖੋ ਜਦੋਂ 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 ਅਜੇ ਗੱਠਜੋੜ ਨੇ ਇਹ ਤੁਹਾਨੂੰ ਮੈਂ ਦੱਸਿਆ ਕਿ ਜਦੋਂ ਇੰਦਰਾ ਗਾਂਧੀ ਸਰ ਮੈਂ ਬੜਾ ਸਪੈਸਿਫਿਕ ਸਵਾਲ ਕਰ ਰਿਹਾ ਪੀਰ ਮਸਾਬ ਐਨਸੀਪੀ ਤੇ ਜੇਡੀਯੂ ਦੀ ਵਿਚਾਰਧਾਰਾ ਤੋਂ ਤੁਹਾਨੂੰ ਕੋਈ ਇਤਰਾਜ਼ ਨਹੀਂ ਹੋ ਸਕਦਾ ਜੇਡੀਯੂ ਜਿਹੜਿਆਂ ਦੀ ਗੱਲ ਕਰਦੇ ਹੋ ਨਿਤੀਸ਼ ਕੁਮਾਰ ਜੀ ਦੀ ਉਹ ਵੀ ਇਹਦੇ ਵਿੱਚੋਂ ਬਾਹਰ ਆਉਣ ਔਰ ਇਹਨਾਂ ਦੀ ਮਜਬੂਰੀ ਇਹਨਾਂ ਨੂੰ ਲੋਕਾਂ ਨੇ ਮਜਬੂਰ ਕਰ ਇੱਕ ਮਿੰਟ ਰੁਕ ਜਾਓ ਹੁਣ ਇੱਕ ਮਿੰਟ ਰੁਕ ਜਾਓ ਆਮ ਆਦਮੀ ਪਾਰਟੀ ਠੀਕ ਠੀਕ ਖੜੇ ਖੜਿਆਲ ਸਾਹਿਬ ਕਿਸ ਮੂਹਰੇ ਨਾਲ ਇੱਥੇ ਪੰਜਾਬ ਦੇ ਵਿੱਚ ਲੋਕਾਂ ਨੂੂੰ ਕਹਿਣਗੇ ਕਿ ਅਸੀਂ ਸਾਨੂੰ ਵੋਟਾਂ ਪਾਓ ਜੀ ਤੁਸੀਂ ਠੀਕ ਠੀਕ ਖੜਿਆਲ ਸਾਹਿਬ ਇੱਕ ਮਿੰਟ ਵਿੱਚ ਜਵਾਬ ਦੇ ਦਿਓ ਕਿਰਪਾ ਖੜਿਆਲ ਸਾਹਿਬ ਉਹ ਕਹਿੰਦੇ ਆ ਵੀ ਹੋ ਸਕਦਾ ਜੇਡੀਯੂ ਵੀ ਉੱਥੋਂ ਬਾਹਰ ਆ ਜਾਵੇ ਉਹਨਾਂ ਦਾ ਨਵੀਂ ਚੀਜ਼ ਪੇਸ਼ ਕਰਤੀ ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ ਹੋ ਸਕਦਾ ਕੋਈ ਨਵਾਂ ਫਰੰਟ ਬਣ ਜਾਵੇ ਮਿਸਟਰ ਖੜਿਆਲ ਧੰਨਵਾਦ ਜੀ ਦੇਖੋ ਗੱਲ ਇਸ ਤਰ੍ਹਾਂ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਹਿਣ ਨਾਲ ਜਾਂ ਕੁਛ ਕਰਨ ਨਾਲ ਨਾ ਤਾਂ ਇੰਡੀਆ ਨੂੰ ਫਰਕ ਪਵੇ ਨਾ ਇੰਡੀਆ ਅਲਾਇੰਸ ਨੂੰ ਫਰਕ ਪਵੇ ਤੇ ਨਾ ਹੀ ਪੰਜਾਬ ਨੂੰ ਪਵੇ ਸੋ ਜੋ ਕਹਿਣਾ ਜੋ ਕਰਨਾ ਕਰੀ ਚੱਲਣ ਮੁਬਾਰਕਬਾਦ ਲੇਕਿਨ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਮੁਬਾਰਕਬਾਦ ਜ਼ਰੂਰ ਦਊਂਗਾ ਆ ਜਿਹੜਾ ਝੂਠ ਬੋਲਿਆ ਇਹਨਾਂ ਨੇ ਸ਼ਗੂਫਾ ਛੱਡਿਆ ਹੈ ਇਹਦੇ ਕਰਕੇ ਇੱਕ ਚੀਜ਼ ਤਾਂ ਇਹਨਾਂ ਨੇ ਕਰ ਲਈ ਆਪਦੇ ਤੇ ਡਿਬੇਟ ਰਖਾ ਲਈ ਬਸ ਇਹ ਤੋਂ ਜ਼ਿਆਦਾ ਹੋਰ ਕੁਛ ਨਹੀਂ ਸ਼੍ਰੋਮਣੀ ਅਕਾਲੀ ਦਲ ਖੱਟ ਸਕੂਗਾ ਆ ਝੂਠ ਦੇ ਰਾਹੀਂ ਦੂਜੀ ਗੱਲ ਇੰਡੀਆ ਜਿਹੜੀ ਅਲਾਇੰਸ ਹੈ ਨਾ KPG 26 ਪਲੱਸ ਪੋਲੀਟੀਕਲ ਪਾਰਟੀਜ਼ ਦੀ ਇਹਨਾਂ ਦਾ ਸਾਰਿਆਂ ਦਾ ਏਜੰਡਾ ਇੰਡੀਆ ਦਾ ਇੱਕ ਹੈ ਤੇ ਸਿਰਫ ਔਰ ਸਿਰਫ ਇੱਕ ਹੈ ਕਿ ਭਾਰਤੀ ਜਨਤਾ ਪਾਰਟੀ ਸਾਡੇ ਦੇਸ਼ ਲਈ ਸਾਡੇ ਲੋਕਤੰਤਰ ਲਈ ਖਤਰਾ ਬਣ ਚੁੱਕੀ ਹੈ ਉਹਨਾਂ ਨੂੰ ਹੁਣ ਡਿਫੀਟ ਕਰਨਾ ਹਰਾਉਣਾ ਜ਼ਰੂਰੀ ਹੈ ਦੇਸ਼ ਨੂੰ ਬਚਾਉਣ ਲਈ ਸੰਵਿਧਾਨ ਨੂੰ ਬਚਾਉਣ ਲਈ ਲੋਕਤੰਤਰ ਨੂੰ ਬਚਾਉਣ ਲਈ ਸ਼੍ਰੋਮਣੀ ਅਕਾਲੀ ਦਲ ਦੀ ਇਹ ਆਈਡੀਓਲੋਜੀ ਹੈ ਹੀ ਨਹੀਂ ਕਿਉਂਕਿ ਇਹ ਤਾਂ ਆਪ ਭਾਰਤੀ ਜਨਤਾ ਪਾਰਟੀ ਦੇ ਨਕਸ਼ੇ ਕਦਮ ਤੇ ਚੱਲਦੇ ਹੈ ਇਹ ਤਾਂ ਆਪ ਲੋਕਤੰਤਰ ਨੂੰ ਡੰਡਾ ਤੰਤਰ ਦੇ ਵਿੱਚ ਤਬਦੀਲ ਕਰਦੇ ਹੈ ਡਿਕਟੇਟਰਸ਼ਿਪ ਆਟੋਕਰੇਸੀ ਦੇ ਨਾਲ ਚੱਲਦੇ ਹੈ ਸੋ ਸ਼੍ਰੋਮਣੀ ਅਕਾਲੀ ਦਲ ਤਾਂ ਨੇੜੇ ਤੇੜੇ ਵੀ ਨਹੀਂ ਹੈ ਸਾਡੀ ਆਈਡੀਓਲੋਜੀ ਦੇ ਨਾ ਹੀ ਇੰਡੀਆ ਦੀ ਆਈਡੀਓਲੋਜੀ ਦੇ ਤੀਜੀ ਗੱਲ ਇਹਨਾਂ ਨੇ ਗੱਲ ਕੀਤੀ ਵੀ ਬਹੁਤ ਜਲਦ ਬਹੁਤ ਵੱਡੀ ਹਾਰ ਹੋਊਗੀ ਪੀਰ ਮੁਹੰਮਦ ਸਾਹਿਬ ਜ਼ਰਾ ਰਿਐਲਿਟੀ ਨਾਲ ਜ਼ਰਾ ਨਾ ਅਸਲੀਅਤ ਨਾਲ ਆਪਣੀ ਵਾਕਫੀਅਤ ਕਰਾਓ ਪਹਿਲਾਂ ਭਾਰਤੀ ਜਨਤਾ ਪਾਰਟੀ ਨੂੰ ਹਿਮਾਚਲ ਚੋਂ ਬਾਹਰ ਕੀਤਾ ਹੈ ਫਿਰ ਕਰਨਾਟਕਾ ਚੋਂ ਬਾਹਰ ਕੀਤਾ ਹੈ ਹੁਣ 2024 ਚ ਬਾਹਰ ਕਰਾਂਗੇ ਜਿਹੜਾ ਪੱਤਿਆਂ ਦਾ ਘਰ ਖੜਾ ਕੀਤਾ ਨਾ ਇਹ ਟੁੱਟਣਾ ਸ਼ੁਰੂ ਹੋ ਗਿਆ ਤੇ ਇਹਨਾਂ ਨੇ ਗੱਲ ਕਹੀ ਸੀ ਮੈਂ ਦੱਸਦਾ ਪੀਐਮ ਫੇਸ ਤੋਂ ਲੈ ਕੇ ਆਪਣਾ ਪੀਐਮ ਫੇਸ ਦੇਖੋ ਐਨਡੀਏ ਦੇ ਵਿੱਚ 30 ਪਲੱਸ ਪੋਲੀਟੀਕਲ ਪਾਰਟੀਜ਼ ਹੈ ਉਹਨਾਂ ਚੋਂ ਕਿਸੇ ਦੇ ਵਿੱਚ ਜੁਰਅਤ ਨਹੀਂ ਹੈ ਇਹ ਕਹਿਣ ਦੀ ਕਿ ਆ ਸਾਡਾ ਲੀਡਰ ਜਾਂ ਆ ਇੰਡੀਵਿਜੁਅਲ ਪੀਐਮ ਹੋ ਸਕਦਾ ਹੈ ਮੋਦੀ ਸਾਹਿਬ ਦੇ ਇਲਾਵਾ ਕੋਈ ਨਾ ਤਾਂ ਸੋਚ ਸਕੇ ਨਾ ਕੋਈ ਕਹਿ ਸਕੇ ਠੀਕ ਹੈ ਖੜਿਆ ਸਾਹਿਬ ਅਡਵਾਨੀ ਇੱਕ ਮਿੰਟ ਜੀ ਲਾਸਟ ਪੁਆਇੰਟ ਹੈ ਨਹੀਂ ਤਾਂ ਜੋ ਅਡਵਾਨੀ ਸਾਹਿਬ ਦੇ ਨਾਲ ਹੋਇਆ ਉਹ ਦੂਜੇ ਲੀਡਰਸ ਦੇ ਨਾਲ ਵੀ ਹੋ ਜਾਊਗਾ ਤੇ ਮੈਂ ਤਾਂ ਇੱਕੋ ਗੱਲ ਕਹੂੰਗਾ ਇਹਨਾਂ ਨੂੰ ਕਿ ਭਾਰਤ ਜੋਸ਼ੀ ਸਾਹਿਬ ਨੂੰ ਮੈਂ ਸਵਾਲ ਪੁੱਛਦਾ ਹਾਂ ਕਿ ਜੋਸ਼ੀ ਸਾਹਿਬ ਤੁਹਾਡੇ ਨਾਲ ਲੀਡਰਸ ਕਹਿ ਰਹੇ ਸੀਗੇ ਕਿ ਅਲਾਇੰਸ ਕਰਨ ਦਾ ਮਤਲਬ ਹੈ ਕਮਜ਼ੋਰੀ ਦੀ ਨਿਸ਼ਾਨੀ ਮਤਲਬ ਤੁਸੀਂ ਜਿੱਤ ਨਹੀਂ ਸਕਦੇ ਸੋ ਭਾਰਤੀ ਜਨਤਾ ਪਾਰਟੀ ਨੇ ਅਲਾਇੰਸ ਕਿਉਂ ਕੀਤਾ ਜੇ ਕਮਜ਼ੋਰੀ ਦੀ ਨਿਸ਼ਾਨੀ ਹੈ ਤੇ ਮੈਨੂੰ ਇੱਕ ਗੱਲ ਦੱਸਿਓ ਐਨਡੀਏ ਦੀ ਮੀਟਿੰਗ 'ਚ 30 ਪਲੱਸ ਪੋਲੀਟੀਕਲ ਪਾਰਟੀਜ਼ ਆਈਆਂ ਸੀ ਜੋਸ਼ੀ ਸਾਹਿਬ ਕਿੰਨੇ ਰਜਿਸਟਰਡ ਹੈ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨਾਲ ਤੇ ਕਿੰਨੇ ਕਦੇ ਇੱਕ ਇੱਕ ਐਮਪੀ ਹੈ ਇੱਕ ਐਮਪੀ ਦੱਸ ਦਿਓ ਕਿਹੜੀ ਪਾਰਟੀ ਦਾ ਹੈਗਾ ਤੇ ਕਿਹੜੀ ਨਹੀਂ ਠੀਕ ਠੀਕ ਖੜਿਆ ਸਰ
राजू जी लास्ट कमेंट सर, आप डिबेट समाप्त करनी है फिर अखीरला सवार मैं कोशिश करूँगा अकाली दल एक ले लवान एक मिनट के कंप्लीट करियो राजू जी पूरा टाइम है अपने को। राजू जी मैंने एक चीज़ दस दो भी अकाली दल ने जो अज स्टैंड लिता इस डिबेट के उस स्टैंड के नाल बहुत सहमत हो भी चंगा किया स्ट्रैटजी है चलो जी डिबेट जो मर्जी कह लो कोई चक्कर नहीं। राजू जी गल हैगी है कि चारे अपने प्रवक्ता इतने बैठे ने सत्कारयोग ने इन्होंने अपनी अपनी पार्टी का जो मफाद है वह सामने रखना है अपनी पार्टी की लाइन रखनी। मेरी तो कोई पार्टी नहीं हैगी, मैं तो वे है कि इंडिपेंडेंट दृष्टिकोण नजरिया जोड़ा है इस गल को लैके भी श्रोमणी अकाली दल जोड़ा है वह NDA या इंडिया अलायंस के नाल जाऊगा कि नहीं जाऊगा। पहली गल तो हैगी है कि भी यह गल रूल आउट कर दो कि यह नहीं जाऊगा, वह कारण है क्योंकि मैं मेरा कोई अपने वालों नहीं मैं गल कर रहा पत्रकार हाँ तत्थों के आधार पर जो मेरे सामने है। नीतीश कुमार जी के हवाले के नाल जिहड़ा प्रतिकर्म हुण तिकर सामने आया साडे कोले एक आया है सरदार बलविंदर सिंह भूंदड़ और दूजे है प्रेम सिंह चंदूमाजरा। बलविंदर सिंह भूंदड़ जिहड़े हैगे ने उह इह कह रहे ने अपना कि भी एक तो पहली उन्होंने पुष्टि की है पहली गल मैं एक गल होर भी याद करा दा उन्होंने नीतीश कुमार जी वालों इनवाइट आया है न्योता आया इहदी पुष्टि की है ये खबर जिहड़ी हैगी है वह आई हैगी उस शब्द पुष्टि वरत्या गया है तो इस कोई दो रावान नहीं है कि भी उन्होंने को चिट्ठी आई कि नहीं अर्थहीन होगी ये बहस। दूजी गल के कह रहे ने कि भाई पंजाब बचाओ फ्रंट च इंटरस्टड है असीं हुण पंजाब बनाओ फ्रंट की गल कर रहे ने बलविंदर सिंह भूंदड़ इहदा की मतलब है फ्रंट एक पार्टी का नहीं हुंदा एक तो वध पार्टी हुण ना तो NDA ना जा रहे ने ना वो INDA ना जा रहे ने ठीक है तो फिर कि जा रहे ने वो जा रहे ने बहुजन समाज पार्टी एक तो इतो यह गल लिख लो कि बहुजन समाज पार्टी के नाल जो सुखबीर बादल होर ने 2021 जो इन्होंने अलायंस होया सी किया सी मुताबिक खत्म हो गया वक्त खत्म हो गया नंबर दो वक्त खत्म हो गया राजू जी जिहड़े वक्त खत्म हो गया। पीर मोहम्मद साहब तो एक सवाल ले लो केबी जी ये कहंदे असि कदे सांझा नहीं करना प्लेटफार्म इन्हां नूं ऐ पुछ लो अजीत दे प्लेटफार्म ते साडे नाल आ चलो ठीक डैम करना दी ठीक ठीक ए पीर मोहम्मद साहब एक आखरी सवाल कर रहे हैं सर मैं राजू जी ने रोकता ऐसे करके मिस्टर मोदी प्रधानमंत्री चाहिए देश दी कि नहीं पीर मोहम्मद साहब देखो जी ये लोकां ने बनाउणा करना है सर पीर मोहम्मद ने अकाली दल दा स्टैंड की है सर अकाली दल दा स्टैंड की है 135 करोड़ लोकां दी वोट दे नाल बनना कोई भी हुण तक सर 135 करोड़ लोकां दी 135 करोड़ लोक की सोचदे सर ओह बाद दी गल्ल आ अकाली दल की सोचदा PM मोदी बनने चाहिए या नहीं सर अगली बार देखो असी की सोच रहे हां कि जदों चोण मैदान दे विच इक लड़ाई होवेगी उस लड़ाई तो बाद निर्णय लिया जाएगा कौन प्रधानमंत्री बनदा। चलो ठीक है तुसीं पत्ते छुपा के रखे हुए आ पीर मोहम्मद साहब बहुत धन्यवाद तुहाडा लोग दसणगे किहड़े पत्ते खुले आ ते किहड़े बंद है। खड़ियाल साहब तुहाडा बहुत धन्यवाद, शशि विजी तुहाडा बहुत धन्यवाद, चेतन जोशी तुहाडा बहुत धन्यवाद, राजू विलियम अखीर विच ज़्यादा वक्त नहीं दे सकिया तुहाडा भी बहुत धन्यवाद पर जिहड़े तुहाडे पॉइंट है वह महत्वपूर्ण है असी उन्हां ते भी विचार करांगे। पर की इंडिया का अकालियां नूं सद्दा है? जे सद्दा है उहदी चिट्ठी कित्थे है? वो चिट्ठी होनी चाहिए है बाहर या नहीं होनी चाहिए? फोन कॉल आई है दसना चाहिए कि नहीं दसना चाहिए? एक वक्खरा विशा बन गया। पर पंजाब सियासी खिलारा क्यों पिया? पंजाब सियासी खिलारा इस करके पिया कि जे आप कांग्रेस का गठजोड़ हो जाता है सीट शेयरिंग हो जाती है फिर अकाली दल भी उस गठजोड़ हो गया तो फिर पंजाब कौन सियासत अगे वधाएगा सवाल यह भी है। इस सवाल पर असी बहस ही नहीं करते पे। बहुत धन्यवाद।